جی صاحب السلام علیکم ورحمۃ اللہ وبرکاتہ. میں عارفہ مظفر آپ کے ساتھ آج ایک اور ایپیسوڈ میں. آج کا پروگرام بھی آنر کیا جا رہا ہے ہمارے پرائم منسٹر آف پاکستان جناب عمران خان کو اور چیف آف آرمی اسٹاف جنرل باجوہ کو. صاحب میں یہاں صرف اتنا کہنا چاہتی ہوں کہ کرتارپور سکھ ریلیجن میں ویری سیکرڈ پلیس اور گورنمنٹ آف پاکستان کا یہ ایک جو قدم ہے اس کو بہت سراہا جا رہا ہے اور خاص طور پہ کینیڈین سکھس آر سو جینرس. سکھس آل اوور دا ورلڈ آر ویری جینرس پیپل, مگر جو کینیڈا کے سکھس ہیں جن کو میں دیکھ رہی ہوں ہر انسان اپریشیٹ کر رہا ہے پرائم منسٹر آف پاکستان جناب عمران خان کی اس کاوش کو. کرتارپور جو ہے یہ ناروال کے علاقے میں, ناروال وہی جگہ جہاں پہ ہمارے جو ابرار الحق ہیں انہوں نے ہاسپٹل بھی بنایا تھا. اس ہاسپٹل کے بننے میں بھی سکھ کمیونٹی نے بڑا جینرسلی ہیلپ کیا تھا, تمام پاکستانیوں نے بھی ہیلپ کیا تھا. یقیناً ابرار الحق نے جب یہ ہاسپٹل بنایا تھا تو یہی تھا کہ یہ وہ علاقہ ہے جہاں پہ جو مدرز ہیں ان کی ڈیتھس, بچوں کی ڈیتھس ڈلیوری کے ٹائم پہ وہ ہاسپٹلس میں جب نہیں پہنچ سکتے تو ابرار الحق نے یہاں پہ ہاسپٹل تعمیر کیا تھا. کرتارپور کیوں سکھ کمیونٹی کے لیے امپورٹنٹ ہے؟ کیونکہ سکھ کمیونٹی کا پہلا گردوارہ اسی جگہ پہ وجود میں آیا تھا, گرو نانک. جیسے آج ہی بلکہ میں دیکھ رہی تھی بلے شاہ, تین مذاہب کے لوگ جو ہیں بلے شاہ پہ اپنی ان کو اپنا سمجھتے ہیں. اسی طرح جناب گرو نانک, بابا گرو نانک جو تھے ان وہ سکھ کمیونٹی میں بھی اتنے ہی پائس سمجھے جاتے تھے جتنے مسلم کمیونٹی میں سمجھے جاتے تھے. تو یہاں پہ جب انہوں نے اپنا قیام کیا تو دریائے راوی کے کنارے انہوں نے یہ ایک جگہ بنائی جہاں پہ مسلم بھی جاتے تھے عبادت کے لیے, سکھس بھی جایا کرتے ہوتے تھے. لیٹر آن پھر ظاہر راوی نے جب اپنا رخ بدلا تو پھر جو ہوا, اور پھر اس زمانے میں ایک راجہ تھے پٹیالہ کے, انہوں نے تقریباً 1,35,600 کی رقم سے دوبارہ یہ جگہ تعمیر کروائی تھی. اور یہ سکھ کمیونٹی کا پہلا گردوارہ کنسیڈر کیا جاتا ہے اور اسی لیے دس پلیس از ویری سیکرڈ ٹو سکھ کمیونٹی. عمران خان کی یہ بڑی اچھی کوشش تھی کہ ایک عرصے سے پاکستان اور انڈیا ایک جگہ پہ آ کے بیٹھ نہیں رہے تھے, بات نہیں کر رہے تھے. آپ سوچئے کرکٹ جو کھیل ہے جو ہمیں اسپورٹس مین اسپرٹ دیتی ہے ہم اس میں بھی پیچھے رہتے چلے جا رہے تھے, مگر گورنمنٹ آف پاکستان اور ہمارے آرمی چیف جناب باجوہ صاحب نے بہت خوبصورت یہ قدم اٹھایا. اور ظاہر ہے جتنا میرے لیے کعبہ شریف محترم ہے اور بار بار جانے کو دل کرتا ہے, اسی طرح سکھ کمیونٹی کے لیے. اور یہ انڈیا کے بارڈر سے تقریباً 3-3.5 کلومیٹر کے فاصلے پہ ہے. اس سے پہلے بھی سکھ کمیونٹی یعنی انڈیا کی سرحد میں دوربینوں کے ذریعے اس مقام کو دیکھا کرتی ہوتی تھی, مگر ظاہر ہے یہ 550ویں ان کا جو سالگرہ کا دن ہے اس پہ باقاعدہ سکھ کمیونٹی وہاں جا سکے گی. بلکہ یہ جو کینیڈا کے سکھس کے بارے میں دیکھ رہی تھی, بلکہ آل اوور دا ورلڈ یہ ایک کنٹریبیوشن جمع کرنے کے بعد یہاں پہ ایک تاکہ جو یاتری جائیں گے یا جو لوگ وزٹرز جائیں گے اس مقام پہ ان لوگوں کو رہنے کی دقت نہ ہو اور بھی وزٹرز جو ہیں وہ اس کو آ کے دیکھ سکیں. یقیناً یہ پاکستان کے لیے بھی بہت اچھا قدم ہے اور دونوں ملکوں کے لیے بھی بہت اچھا ہے. اینی ویز آج کا پروگرام بھی جناب سکھمندر ہنسرا صاحب نے اور سکھ کمیونٹی نے اس پروگرام کو ترتیب دیا. ہمارے کونسلر جنرل آف پاکستان جناب عمران صدیقی صاحب یہاں موجود ہوں گے, آنر کیا جائے گا عمران خان پرائم منسٹر آف پاکستان کو, اور شکریہ ادا کیا جائے گا جناب قمر باجوہ صاحب کا ہمارے چیف آف دا آرمی اسٹاف کہ انہوں نے اتنا خوبصورت قدم اٹھایا. یہ بڑی ٹورنٹو از اے ویری وائبرنٹ اینڈ ڈائیورس پلیس. میری کوشش ہے کہ میں آپ کی ہماری سکھ خواتین سے ملاقات کرواؤں. بے شمار خواتین بھی یہاں موجود ہیں, مرد حضرات بھی یہاں پہ موجود ہیں. ہم گاہے بگاہے ایک ایک سے آپ کی ملاقات کرتے جائیں, ان کی تاثرات آپ کے ساتھ شیئر کریں گے. آج کا پروگرام یہ بڑا خوبصورت بینکویٹ ہال ہے, بلکہ آئل ٹیک دا پرائڈ ہمارے اپنے 770 AM کے پروڈیوسر جو رانا سدھو صاحب ہیں انہیں کا یہ ہال ہے, سپرانزا بینکویٹ ہال. اٹس بیوٹیفل گورجیس ہال. ہم اس ہال کا بھی آپ کو وزٹ کرواتے ہیں ابھی, تو ہمارے ساتھ رہیے. سپرانزا بینکویٹ ہال از بیوٹیفل, بلکہ مجھے تو آج اندر تک جانے کا موقع ملا. یقیناً جہاں فوڈ تیار ہوتی ہے اس جگہ کی کلینلینس کو دیکھ کے انسان امپریس ہوتا ہے.
तो आइए फिर मेरे साथ तैयार हूँ, गाए बगाए एक एक बंदे से मुलाकात करवाती जाती हूँ आपकी। सत श्री अकाल, की हाल है? ताड़े तो शुरू करा, मैं किधर तो शुरू करा, मेरे नाल रह जाए थोड़ा, मैं इंटरव्यू करना है। आइए सर, कैसे हैं आप? बिल्कुल ठीक जी। हम तो उन्हीं प्रोग्रामों में जाते हैं जो पाकिस्तान की मोहब्बत से सरशार हो। और मेरे साथ इस वक्त जनाब खान साहब, शबीर खान साहब यहाँ मौजूद हैं, हैमिल्टन की जो बिज़नेस एसोसिएशन है उसके प्रेसिडेंट हैं, चेयरमैन है, उसके चेयरमैन है। मेरा बुढ़ापा है सर जी, समझा करें जी। आप बताइए आज के प्रोग्राम के बारे में क्या? मैं बहुत खुश हूँ कि सबसे बड़ी खुशी मुझे यह है कि दोनों कम्युनिटीज जो हैं वो इकट्ठी हैं आज, और जो हमारे प्राइम मिनिस्टर खान साहब ने जो इनिशिएट लिया है, ये हिस्ट्री में इसकी एक बहुत बड़ी मिसाल नहीं मिलेगी। और इसके साथ जो हमारे चीफ ऑफ आर्मी स्टाफ हैं उनका कोलैबोरेशन और पाकिस्तान में और दोनों कम्युनिटीज का साथ में आना और इस करतारपुर का खोलना, मैं समझता हूँ कि ये हमारी ज़िंदगी में एक ऐसा लम्हा है जो हम कभी भूल नहीं सकेंगे, आने वाली जनरेशन कभी नहीं भूल सकेंगे। बिल्कुल सही, मोहब्बत की तरफ एक कदम बढ़ा जी। सर आपका बेइंतहा शुक्रिया, बहुत शुक्रिया, मुझे टाइम बहुत शुक्रिया। देखिए साहब, मिले क्योंकि हम कारोबार में मेल जोल में कम्युनिटीज़ मिल के काम करती हैं, एवरीबडी इज़ हैप्पी। एक और मुलाकात करवाती हूँ, चलिए जी। साहब आज के प्रोग्राम को ना बेसिकली सुखमिंदर हंसरा जी हैं, हंसरा जी की बल्कि मैं आपको क्या कहानी सुनाऊं, मेरा हंसरा भाई के साथ बहुत पुराना ताल्लुक। हो 770 दी टीम, WTOR 770 सुखमिंदर हंसरा साहब ने आज का प्रोग्राम अरेंज किया है। इस वक्त मेरे साथ हैमिल्टन के गुरुद्वारे के जो इंचार्ज हैं, चीफ हैं, प्रधान हैं, जनाब अवतार सिंह साहब, वो यहाँ मौजूद हैं। अवतार भाजी तुसी अपना राय दसो ख्याल। हाँ जी, मैं अरफा जी, असं अज सारे इतने कतर होए हैं, जिमें तुहानूं पता ही है कि जो करतारपुर साहब के लांघे दे खुशी दे माहौल दे विच असीं शामिल होण लई पाकिस्तान सरकार दा धन्नवाद करन लई जो प्रोग्राम अज आपां उलीकिया हैगा उहदे विच असीं शामिल होण वास्ते हैमिल्टन तों मेरे होर भी साथी आए हुए ने नाल, ते असीं बड़ा शुक्रगुजार हाँ पाकिस्तान सरकार दे ते तुहाडे वर्गे सारे भैण भरावां दे जिन्हां दे जतनां दे सदका ये सिख कौम की बड़े लंबे समय तो जिहड़ी मंग सी उह पूरी होई आ। बहुत जबरदस्त, हाँ जी, बहुत मुबारकां होण सारयां नूं, जोई तुहानूं भी ते सारी सिख कौम नूं असीं मुबारकबाद देणी चाहुंदे। बहुत शुक्रिया अवतार भाई। ठीक है जी, मेहरबानी, बहुत शुक्रिया। हंसरा भाई, मैं अब आपसे बात करूँगी। बहुत सारे फंक्शन हुए, सारे फंक्शन बहुत अच्छे थे, मगर आपने हट के किया है, आपने खूबसूरत हॉल का इंतखाब किया, बेहतरीन खाने का बंदोबस्त किया, तो ये तो देखो जी मेरे नाल कम कर दिया, पहली गल भी मैं ऑर्गेनाइज नहीं किया, इट्स ए ग्रुप ऑफ पीपल है। असी हट के क्यों किया, क्योंकि जिस दिन अनाउंसमेंट आई सी सानू लग्या कि साडा जिहड़ा स्पिरिचुअल कनैक्शन सी उस धरती दे नाल वो समहो किते ना किते उहदा कनैक्शन लूज होया सी 17 सालां तों, वह रीकनैक्ट होया। सो उन्हें जस्ट इमेजिन भी कहो जी सानू स्पिरिचुअल हैप्पीनेस दी होएगी, आई कैन नॉट एक्सप्लेन दैट, इट्स वेरी सिंपल। सो मैनूं कोई लभदी नहीं गी ढंग तरीका भाई, जिहड़े ढंग तरीके नाल सी द पीपल ऑफ पाकिस्तान इन जनरल, इमरान खान पर्टिकुलरली, एडी प्रोग्रेसिव सोच वाले ये प्रधानमंत्री आया, दिस प्रोबेबली नॉट इवन अ पोलिटिकल पॉपुलर अनाउंसमेंट, पर ही डिड दैट। ये सारे दे पिछे मैं समझदा भी गुरु नानक साहब के चरणों के जिहड़े 70 साल दे असी उन्हां सड़ियां बुसियां सियासतां दे कारण जो लकीर खिंची गई सी, उस लकीर दी जो साडी दुआ सी 70 साल दी, उसने कोई ना कोई करिश्मा किया। इमरान खान दे मन दे विच इह सोच आ जिहड़ी, इह थॉट्स ने पैदा होए, ते उन्हां नूं जवेद बाजवा जी जिहड़े साडे अपने आ है, हाँ जी, तो उन्होंने पिंड पंजाब दे विच लड्डू भी वंडे गए जो वह आर्मी दे बने सी। सो मेरा कहने का भाव आ भी हो सकता पीपल ऑफ पाकिस्तान डोंट इवन इमेजिन भाई किस कदर सानू इस चीज़ की हैप्पीनैस हुई है। हालांकि बी एन ए कनेडियन, मैं 40 साल का कनेडियन हाँ, मेरे लिए तो हमेशा ही ओपन सी, आई कैन टेक अ वीज़ा एंड गो टू एनी गुरुद्वारा साहब देर, पर
ਪਰ ਜਿਹੜੇ ਲੋਕ ਪੰਜਾਬ ਜਾਂ ਭਾਰਤ ਦੇ ਵਿੱਚ ਉਸ ਸਿਆਸਤ ਦਾ ਸ਼ਿਕਾਰ ਹੋ ਕੇ ਅੜੇ ਹੋਏ ਸੀ ਹੈ ਜਿਹੜੀ ਉਹਨਾਂ ਨੂੰ ਇਹ ਲਾਂਘਾ ਖੁੱਲਿਆ ਇਸ ਇਹ ਲਾਂਘਾ ਇਸ ਮੇਅਰਲੀ ਇਹ ਹੀ ਨਹੀਂ ਵੀ ਜਾਓ ਤਾਂ ਦਰਸ਼ਨ ਕਰ ਲਓ ਇਟਸ ਗੋਨ ਏ ਬ੍ਰਿੰਗ ਲਾਵ ਮੋਰ ਓਪਰਚੁਨਿਟੀਜ਼ ਇਟਸ ਗੋਨ ਏ ਬ੍ਰਿੰਗ ਪੀਪਲ ਟੁਗੈਦਰ ਨਾਟ ਪੋਲੀਟਿਕਸ ਟੁਗੈਦਰ ਬਟ ਪੀਪਲ ਟੁਗੈਦਰ ਜਿਹੜੀ ਉੱਥੇ ਦੀ ਮਿੱਟੀ ਆ ਕਰਤਾਰਪੁਰ ਸਾਹਿਬ ਦੀ ਜਿਹੜੀ ਮਿੱਟੀ ਨੂੰ ਮੇਰੇ ਬਾਬੇ ਨਾਨਕ ਦੇ ਚਰਨ ਛੋਪ ਪੈਦਾ ਹੋਇਆ ਜਿੱਥੇ ਬਾਬਾ ਤੁਰਿਆ ਉਹ ਮਿੱਟੀ ਆ ਹੁਣ ਅਸੀਂ ਹੱਥ ਵਿੱਚ ਫੜ ਕੇ ਕਹਾਂਗੇ ਕਿ ਤੇਰੀਆਂ ਰਹਿਮਤਾਂ ਐਂਡ ਇਹਨੂੰ ਥੈਂਕ ਯੂ ਕਹਿਣ ਦੀ ਖਾਤਰ ਅਸੀਂ ਛੋਟੇ ਜਿਹੇ ਬੰਦੇ ਹਾਂ ਆਹ ਇਵੈਂਟ ਅਸੀਂ ਉਲੀਕ ਸਕੇ ਹਾਂ ਅਤੇ ਮੈਂ ਕੌਂਸਲ ਜਨਰਲ ਆਫ ਪਾਕਿਸਤਾਨ ਦਾ ਇੰਨਾ ਧੰਨਵਾਦ ਕਰਦਾ ਕਿ ਜਦੋਂ ਅਸੀਂ ਉਹਨਾਂ ਨੂੰ ਕਹਿਣ ਗਏ ਉਹਨਾਂ ਨੇ ਪ੍ਰੋਟੋਕੋਲ ਦੀ ਤਾਂ ਗੱਲ ਕੀਤੀ ਆਬਵੀਅਸਲੀ ਹੀ ਇਜ਼ ਅ ਗਵਰਨਮੈਂਟ ਅਫੀਸ਼ਲ ਪਰ ਉਹ ਕਹਿੰਦਾ ਮੈਂ ਆਊਂਗਾ ਜ਼ਰੂਰ ਕਿਉਂਕਿ ਮੈਂ ਇਹ ਫੰਕਸ਼ਨ ਮਿਸ ਨਹੀਂ ਕਰ ਸਕਦਾ ਸੋ ਉਹਦੀ ਉਹਨਾਂ ਦੀ ਬਲੈਸਿੰਗ ਹੋਏਗੀ ਅਤੇ ਬਹੁਤ ਸਾਰੀਆਂ ਪਾਕਿਸਤਾਨੀ ਔਰਗਨਾਈਜੇਸ਼ਨਸ ਆ ਰਹੀਆਂ ਨੇ ਸਾਡੀ ਵੱਡੀ ਭੈਣ ਆ ਗਈ ਤਾਂ ਸਾਰਾ ਪਾਕਿਸਤਾਨ ਆ ਗਿਆ ਬਹੁਤ ਸ਼ੁਕਰੀਆ ਹੰਸਾ ਸਾਹਿਬ ਤੁਸੀਂ ਹੁਣ ਇੱਕ ਗੱਲ ਕਹੀ ਕਿ ਪਾਕਿਸਤਾਨ ਦੇ ਲੋਕ ਸ਼ਾਇਦ ਇਹਨੂੰ ਇਮੈਜਿਨ ਨਹੀਂ ਕਰ ਸਕਦੇ ਮੈਂ ਕੰਪੇਅਰ ਕਰਨੀ ਹਾਂ ਕਰਤਾਰਪੁਰ ਸਾਹਿਬ ਨੂੰ ਬਿਲਕੁਲ ਜਿਸ ਤਰ੍ਹਾਂ ਮੇਰੇ ਵਾਸਤੇ ਕਾਬਾ ਸ਼ਰੀਫ ਇੰਪੋਰਟੈਂਟ ਹੈ ਐਂਡ ਐਜ਼ ਫਾਰ ਐਜ਼ ਆਈ ਨੋ ਇਹ ਉਹ ਜਗ੍ਹਾ ਜਿੱਥੇ ਸਿੱਖ ਕਮਿਊਨਿਟੀ ਦਾ ਪਹਿਲਾ ਗੁਰਦੁਆਰਾ ਤਾਮੀਰ ਹੋਇਆ ਸੀ ਬਿਲਕੁਲ ਜੀ ਇਹ ਜਿਹੜਾ ਇੰਟਾਇਰ ਧਰਤੀ ਹੈ ਨਾ ਜੀ ਇਹ ਬਲੈਸਡ ਧਰਤੀ ਆ ਡਿਸਪਾਈਟ ਇਹ ਇੱਕ ਬਾਰਡਰ ਦੇ ਕਾਰਨ ਲੋਕਾਂ ਤੋਂ ਦੂਰ ਹੋਈ ਥੋੜ੍ਹਾ ਚਿਰ ਪਰ ਮੈਨੂੰ ਲੱਗਦਾ ਵੀ ਧਰਤੀ ਦੀ ਖਿੱਚ ਕਦੇ ਵੀ ਘਟੀ ਨਹੀਂ ਇਹ ਗੱਲਾਂ ਜਿਹੜੀਆਂ ਇਹ ਹੋ ਸਕਦਾ ਬਹੁਤ ਲੋਕਾਂ ਨੂੰ ਨਾ ਸਮਝਣ ਵੀ ਵਰਮ ਆਈ ਟਾਕਿੰਗ ਅਬਾਊਟ ਪਰ ਇਹ ਮਹਿਸੂਸ ਕੀਤੀਆਂ ਜਾ ਸਕਦੀਆਂ ਤੁਸੀਂ ਕਿਹਾ ਮਹਿਸੂਸ ਇਹਨੂੰ ਮਹਿਸੂਸ ਕੀਤਾ ਕਮਰ ਜਾਵੇਦ ਬਾਜਵਾ ਸਾਹਿਬ ਨੇ ਇਹਨੂੰ ਮਹਿਸੂਸ ਕੀਤਾ ਇਮਰਾਨ ਖਾਨ ਨੇ ਬਿਕੋਜ਼ ਐਜ਼ ਅ ਪਲੇਅਰ ਉਹ ਸਿੱਖ ਕਮਿਊਨਿਟੀ ਦੇ ਨਾਲ ਵਿਚਰੇ ਵੀ ਉਹਨਾਂ ਨਾਲ ਉਹਨਾਂ ਨੂੰ ਪਤਾ ਸੀ ਕਿ ਹਾਓ ਇੰਪੋਰਟੈਂਟ ਇਟ ਇਜ਼ ਬਸ ਇਮਰਾਨ ਖਾਨ ਤਾਂ ਦੁਨੀਆ ਦੇਖੀ ਆ ਉਹਨੇ ਸੋ ਹੀ ਨੋਸ ਬਈ ਕਮਿਊਨਿਟੀਜ਼ ਨੂੰ ਇਕੱਠਾ ਰੱਖਣਾ ਇੱਕ ਸਕਸੈਸਫੁਲ ਗਵਰਨਮੈਂਟ ਕੀ ਆ ਇੱਕ ਸਕਸੈਸਫੁਲ ਗਵਰਨਮੈਂਟ ਉਹੀ ਆ ਜਿਹੜਾ ਆਪਣੀ ਮਿਨੋਰਟੀਜ਼ ਦਾ ਸਤਿਕਾਰ ਕਰਦੀ ਆ ਮਜੋਰਟੀ ਦੇ ਸਾਹਮਣੇ ਤਾਂ ਵੋਟਾਂ ਦੀ ਖਾਤਰ ਹਰ ਇੱਕ ਨੂੰ ਲਿਖਣਾ ਪਏਗਾ ਜਿਹੜਾ ਮਿਨੋਰਟੀਜ਼ ਦੀ ਰਿਸਪੈਕਟ ਕਰੇਗਾ ਇਹਦਾ ਮਤਲਬ ਇੱਕ ਸਕਸੈਸਫੁਲ ਪੋਲੀਟੀਸ਼ੀਅਨ ਐਂਡ ਹੀ ਬਿਲਡਸ ਦ ਸਕਸੈਸਫੁਲ ਕੰਟਰੀ ਇਮਰਾਨ ਖਾਨ ਇਜ਼ ਵਨ ਆਫ ਦੋਜ਼ ਇਹ ਉਹਨੇ ਦੁਨੀਆ ਦੇ ਵਿੱਚ ਵਿਚਰ ਕੇ ਦੁਨੀਆ 'ਚ ਪੜ੍ਹਾਈਆਂ ਕਰਕੇ ਉਹਦੇ ਜਿਹੜੇ ਜੀਨਸ ਆ ਕਿਤੇ ਨਾ ਕਿਤੇ ਉਹਦੇ ਉੱਤੇ ਬਾਬੇ ਨਾਨਕ ਦਾ ਇਹੋ ਜਿਹਾ ਇਫੈਕਟ ਪਿਆ ਕਿ ਇੱਕ ਇਤਿਹਾਸ ਆ ਇਹ ਇਤਿਹਾਸ 'ਚ ਦਰਜ ਹੋ ਜਾਣੀ ਚਾਹੀਦੀ ਹਾਂ ਬਾਬੇ ਅੱਜ ਕੱਲ੍ਹ ਸਾਡੇ ਦਸਮ ਪਾਤਸ਼ਾਹ ਦੇ ਪਰਿਵਾਰ ਦੇ ਵਿਛੋੜੇ ਦੀ ਗੱਲ ਆ ਇਹ ਉਹਨਾਂ ਦੇ ਜਦੋਂ ਬੱਚਿਆਂ ਨੂੰ ਸ਼ਹੀਦ ਕੀਤਾ ਸੂਬਾ ਸਰਹੰਦ ਨੇ ਤਾਂ ਸਾਡੇ ਦੂਜੇ ਮਲੇਰਕੋਟਲੇ ਦੇ ਸਾਈ ਨਵਾਬ ਉਹਨਾਂ ਨੇ ਹਾਂ ਦਾ ਨਾਰਾ ਮਾਰਿਆ ਹੁਣ ਉਹ ਬੱਚਿਆਂ ਨੂੰ ਬਚਾ ਨਹੀਂ ਸਕੇ ਪਰ ਅੱਜ ਸਿੱਖ ਕੌਮ ਸਮੁੱਚੀ ਕੌਮ ਉਹਨਾਂ ਨੂੰ ਆਪਣੀਆਂ ਪਲਕਾਂ ਦੇ ਉੱਤੇ ਬਹਾ ਕੇ ਰੱਖਦੀ ਹੈ ਪਲਕਾਂ ਦੇ ਉੱਤੇ ਬਿਕਾਜ਼ ਹੀ ਡਿਡ ਦੈਟ ਸੋ ਅੱਜ ਜੋ ਇਮਰਾਨ ਖਾਨ ਨੇ ਕੀਤਾ ਇਹ ਇਨਸਕ੍ਰਾਈਬ ਹੋ ਗਿਆ ਸਾਡੇ ਮਨਾਂ 'ਚ ਅਤੇ ਹਿਸਟਰੀ ਦੇ ਵਿੱਚ ਡਿਸਪਾਈਟ ਕੋਈ ਪੋਲੀਟੀਸ਼ੀਅਨਸ ਨਹੀਂ ਲਾਈਕ ਕਰਦੇ ਹੋਣਗੇ ਲਾਣ ਤਾਂ ਉਹਨਾਂ ਨੂੰ ਜਿਹੜੇ ਚੰਗੇ ਕੰਮਾਂ ਨੂੰ ਲਾਈਕ ਨਹੀਂ ਕਰਦੇ ਜਿਹੜੇ ਇਹੋ ਜਿਹੇ ਕੰਮਾਂ ਨਾਲ ਪੋਲੀਟਿਕਸ ਪਲੇ ਕਰਦੇ ਆ ਪਰ ਵੀ ਡੋਂਟ ਬੀ ਐਨ ਅ ਕੈਨੇਡੀਅਨ ਵੀ ਮਸਟ ਸਟੈਂਡ ਅਪ ਐਂਡ ਸੇ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਵੈਰੀ ਮਚ ਫੋਰ ਸੱਚ ਬਿਊਟੀਫੁਲ ਵਰਡਸ ਹਮ ਐਜ਼ ਅ ਪਾਕਿਸਤਾਨੀ ਰੀਅਲਾਈਜ਼ ਕਰਦੇ ਹਾਂ ਸਿੱਖ ਕਮਿਊਨਿਟੀ ਕੇ ਲੀਏ ਵਟ ਇਟ ਕਰਤਾਰਪੁਰ ਸਾਹਿਬ ਮੀਨਸ ਐਂਡ ਪਾਕਿਸਤਾਨ ਕੇ ਐਕਚੁਲੀ ਨੈਕਸਟ ਈਅਰ 2019 ਮੇਂ ਜਬ ਉਨਕਾ 550ਵਾਂ ਯੋਮ ਪੈਦਾਇਸ਼ ਹੈ ਉਸ ਪੇ ਇਸ ਫੁੱਲ ਕੋਰੀਡੋਰ ਖੁੱਲੇਗਾ ਅਭੀ ਪਾਰਸ਼ਲੀ ਖੁੱਲਾ ਹੈ ਡੈਫੀਨੇਟਲੀ ਇਟ ਡਜ਼ਨਟ ਰੀਲੀ ਮੈਟਰ ਕਿਉਂਕਿ ਜਦੋਂ ਐਲਾਨ ਹੋ ਗਿਆ ਤਾਂ ਖੁੱਲ ਹੀ ਗਿਆ ਅੱਛਾ ਮੈਨੂੰ ਇੱਥੇ ਇੱਥੇ ਰੌਣਕਾਂ ਵੇਖ ਰਹੇ ਹਾਂ ਹੁਣ ਉੱਥੋਂ ਵੀਡੀਓਜ਼ ਆ ਰਹੀਆਂ ਕੰਸਟਰਕਸ਼ਨ ਵੱਡੇ ਪੱਧਰ 'ਤੇ ਹੋ ਰਹੀ ਇਟਸ ਗੋਨ ਓਪਨ ਡੋਰਸ ਟੂ ਮੈਨੀ ਅਦਰ ਓਪਰਚੁਨਿਟੀ ਮੀਨ ਵਾਈਲ ਦੇਰ ਆਰ ਇਲੈਕਸ਼ਨ ਹੈਪਨਿੰਗ ਇਨ ਕੈਨੇਡਾ ਇਨ ਇੰਡੀਆ ਡੂ ਯੂ ਥਿੰਕ ਦ ਗਵਰਨਮੈਂਟ ਕੈਨ ਪਲੇ ਸਮ ਗੇਮ ਸੋ ਦੈਟ ਨੈਕਸਟ ਈਅਰ ਦੇਰ ਮਾਈਟ ਬੀ ਸਮ ਪ੍ਰੋਬਲਮ ਟਾਕ ਟੂ ਮੀ ਫੋਰ 2019 ਕੈਨੇਡੀਅਨ ਇਲੈਕਸ਼ਨਸ ਥੈਂਕ ਯੂ ਵੈਰੀ ਮਚ ਇੱਕ ਔਰ ਮੁਲਾਕਾਤ ਆਪਕੇ ਸਾਥ ਮੈਂ ਕਰਵਾਤੀ ਹੂੰ ਆਪ ਮੇਰੇ ਸਾਥ ਰਹੀਏਗਾ ਇਹ ਸੁਖਮਿੰਦਰ ਹੰਸਰਾ ਵੈਰੀ ਐਕਟਿਵ ਮੈਨ ਹੀ ਇਜ਼ ਸਪੀਕਰ ਆਲ ਓਵਰ ਨੌਰਥ ਅਮੈਰੀਕਾ ਔਰ ਸਿੱਖ ਰਾਈਟਸ ਕੇ ਲੀਏ ਹੀ ਇਜ਼ ਵਰਕਿੰਗ ਵੈਰੀ ਹਾਰਡ ਇੱਕ ਔਰ ਮੁਲਾਕਾਤ ਕਰਾਤੀ ਹੂੰ ਆਪ ਮੇਰੇ ਸਾਥ ਰਹੇ ਮੈਨੇ ਆਪ ਕੀ ਪਹਿਲੇ ਵੀ ਮੈਨੇ ਆਪਕੀ ਪਹਿਲੇ ਵੀ ਮੁਲਾਕਾਤ ਕਰਵਾਈ ਥੀ ਤੇਜਿੰਦਰ ਭਾਈ ਸੇ
जो लोग यहाँ पे आए हुए हैं ना सिख कम्युनिटी के, ये बहुत पहले के आए हुए लोग हैं. माशाल्लाह इनके बेटे जो है विक्रम सिंह, ही इज़ अ लॉयर इन हैमिल्टन एरिया और ही इज़ वेरी एक्टिव. तेजिंदरपाल जी एक बार फिर टाइम देने का बहुत शुक्रिया. आरफा जी तुहाड़ी सारी टीम का बस बहुत वी आर सो थैंकफुल, मतलब बहुत बहुत धन्यवाद जो कवर किया सारी पिछली बारी भी हूँ भी. तो मेरी इस मौके दे उत्ते सारी पंजाबी भाईचारे नू, पाकिस्तान दी आवाम नू सत श्री अकाल, अस्सलाम अलैकुम. ते खासकर पाकिस्तान दी गवर्नमेंट नू, पाकिस्तान दे आवाम नू, जिहड़ा सिखां दीआं इह तकरीबन 70 साल दीआं जिहड़ियां फीलिंग सीगियां उहनां नू उहनां दी कदर करदिआं ने साडे सिर बड़ा वड्डा एहसान कीता. ते इहो ही इक कारण ने भी जदों कहिंदे ने भी दिल्ली नालों वध मोह क्यों आउंदा है लाहौर दा, सो इहो ही कारण ने कि जिहड़ी इहो जिही कदरदान जिहड़े पाकिस्तान की धरती ते बैठे ने इमरान खान वर्गे जां बाबा फरीद जी वर्गे जां साईं मियां मीर जी वर्गे गुरु नानक ने पातशाह उस धरती दे उत्तों सानूं साडी होंद जिहड़ी है साडी एग्जिस्टेंस ही सिंपली बिकॉज पाकिस्तान करके है. ते सो असीं चाहुंदे आ भई साडी जिंदे जी साडी सानूं ये मौका नसीब होया. ते तकरीबन 3 मिलियन जिहड़ा बड़ी वाइब्रेंट कम्यूनिटी जिहड़ी कैनेडा US अमेरिका दे विच रहिंदी है, ते ओह तुसीं किसी बच्चे नूं पुछ के देख लो भी इमरान खान साहब ते बाजवा जनरल बाजवा साहब ने वह सारे लोगों नूं मुल खरीद लिया. सो वी आर सो थैंकफुल. तो असी हुण असी तैयारियां असी बट रहे हैं सारे पे असी पहुँचण दियाँ. तो गुरु नानक महाराज पातशाह जिहड़ा 50वां पुरब हैगा वो असी उत्थे असी चाहवांगे भी सीधी फ्लाइटां साडियां लाहौर उत्थों जाण टोरंटो तों, ते उत्थे असी मेले गेले फिर करांगे सारी पाकिस्तान आवाम दे. अगली मुलाकात जो मैं आपकी करवाऊंगी ना, हम करतारपुर पे जाएंगे तेजिंदर भाई के साथ, जफर भाई के साथ, और हम वहाँ से भी आपको कवरेज देंगे. हाँ। भाई आपको बहुत शुक्रिया. बहुत मेहरबानी, बहुत थैंकफुल आरफा जी, थैंक यू. पाकिस्तान बिजनेस एसोसिएशन ऑफ हैमिल्टन से जनाब जाहिद भट्ट साहब मेरे साथ हैं. जाहिद भाई, सिख कम्युनिटी इज़ वेरी हैप्पी एंड ऑफकोर्स उन्होंने रिलीजियस प्लेस है, और जिस तरह साढ़े वास्ते साढ़े मुकदस मुकामात ने उन्होंने वास्ते ने, ते तुसी ते अक्सर बैठते रहते हैं आप इन लोगों के साथ, आपने इनकी क्या फीलिंग्स देखी हैं अदरवाइज? भाजी ये हमारे लिए बहुत खुशी की बात है कि उनका मुकदस मुकाम है, उनके लिए जो इमरान खान साहब ने खोल दिया है, इससे हमारा भाईचारा बढ़ेगा, हमारे मुल्क की तल्लुकात बढ़ेंगे और दोनों पंजाब करीब होंगे. ये बहुत खुश आइंदा बात है, और सिख भाइयों में इस वजह से और भी जोश व जज्बा और ख़ुशी की लहर दौड़ गई है. पाकिस्तान को जब विजिट ज़्यादा मिलेंगी, पाकिस्तान में सुना ये जितने इंटरनेशनली सिख कम्युनिटी है, कनेडियन इंग्लैंड से, वो वहाँ पे कोई कॉम्प्लेक्स भी बना रहे हैं, उसके बारे में कोई अंदाज़ा है आप? जी बाजी, उन्होंने 100 कमरों का कॉम्प्लेक्स का अनाउंस किया था लास्ट टाइम जो इवेंट हुआ था उन्होंने, जहाँ पे हमारे कौंसल जनरल साहब इमरान सिद्दीकी साहब आए थे, और उन्होंने वो प्लान भी दिया था सारा कि हम वहाँ पर ये तामीर करेंगे. बहुत शुक्रिया जाहिद भाई, आपका बहुत शुक्रिया हमें टाइम देने. थैंक यू भाई. पाकिस्तान बिजनेस एसोसिएशन ऑफ हैमिल्टन के रूह नवा जनाब जफर भाई, आप इमेजिन कीजिएगा कि मैंने जफर भाई को, मैं हमेशा पिछले प्रोग्राम में भी आपको कहा कि हैमिल्टन का काम नाम मैंने बहुत कम सुना, मगर सिंस जफर भाई ने ही, माशाल्लाह वेरी स्ट्रॉन्ग बिजनेस मैन अदरवाइज, जफर भाई ने जो रोल प्ले किया दैट इज़ अनबिलीवेबल. जफर भाई आपका भी बड़ा मिलना जुलना रहता है, और वहाँ के लॉयर्स जितने भी, दे आर वेरी वेल प्लेस्ड इन कम्युनिटी, आप क्या कहते हैं वहाँ पे एक कॉम्प्लेक्स जो बन रहा है उसके बारे में? जी सानकम, सबसे पहले बहुत बहुत शुक्रिया आरफा भाजी आपका और आपके ई आवाज़ का. जो कॉम्प्लेक्स इन्होंने लास्ट टाइम जो अनाउंस किया था वो था ननकाना पीस कॉम्प्लेक्स, उसमें प्राइम मिनिस्टर की तरफ से एक इनिशिएटिव लिया गया था वो कि जो भी सिख कम्युनिटी उधर ननकाना साहब में कुछ भी अपना को बनाना चाहे तो उनको जो ज़मीन है वो प्रोवाइड की जाएगी. वो इन्होंने 100 कमरे का जो है उधर प्लज किया था कि हम 100 कमरे की अकोमोडेशन जो बना के पाकिस्तान गवर्नमेंट को दे देंगे, तो कोई भी सिख यात्री जो है वहाँ से इंडिया से या कनाडा से जाएगा
वो उधर फ्री ऑफ कास्ट उधर रह लेगा। ये इंटेरियो गुरुद्वारा कमेटी के कोऑर्डिनेशन से हुआ था, तो उस पर काम शुरू है। वो सिख कम्युनिटी अपनी साइड से काम कर रही है, हम अपनी साइड से काम कर रहे हैं कि उनको जगह अक्वर करके दें उधर पाकिस्तान में। वो प्रोसेस तो उस प्रोसेस में है, तो इंशाल्लाह ताला वो उसमें बहुत जल्दी कुछ ना कुछ बहुत सी पाकिस्तानियों को बिजनेस मिलेगा वहाँ। आरफा भाजी, हम एक और काम कर रहे हैं कि वेरी सून जो है, हमने तो रिकमेंडेशन जो दी है बिज़नेस एसोसिएशन ने जो पाकिस्तान गवर्नमेंट को इधर, कि आप पीआईए को थोड़ा सा उसको उसके रिवाइवल के लिए कुछ करें कि ननकाना के लिए जब नेक्स्ट ईयर इनका आ रहा है जो बर्थडे जो मना जिसकी वजह से गुरु नानक साहब का, इनको स्पेशल फ्लाइट चलानी चाहिए, वेजिटेरियन उसमें डिशेज लाएँ और इनको कोई इंसेंटिव दें ताकि ये डायरेक्ट फ्लाइट है उस स्पेशली जैसे हमारी उम्र की फ़्लाइटें चलती हैं। तो पीआईए के पास तो इस वक्त बहुत अपॉर्चुनिटी है, तो इसको कुछ करना चाहिए पीआईए को। लेकिन ये है कि हमारी जो ब्यूरोक्रेसी भी है वो भी आपको पता है, गवर्नमेंट ने तो इनिशिएटिव ले लिया है लेकिन नीचे जो फाइलें हैं वो या नीचे काम करने वाले हैं, मेरा ख्याल है इमरान खान गवर्नमेंट जो है वो काफ़ी पुश कर रही है इन चीज़ों को। लेकिन हमने काफ़ी सारे जो इन्वेस्टर्स हैं सिख कम्यूनिटी के, देखें आप अगर ये 100 कमरा तो शुरुआत है, इसके साथ जब ये लोगों का रास्ता खुलेगा तो इसका फ़ायदा डेफिनेटली पाकिस्तान को है और दोनों तरफ से फ़ायदा है कि आपके रिलेशन। और सबसे जो मेन चीज़ आपको बताऊं मैं, अब तो इंडिया पाकिस्तान की वार होनी नहीं है, अगर हुई तो लिख ले मेरी बात, पंजाब में कभी वार नहीं होगी। आप पंजाब का बॉर्डर बंद हो गया है फॉरएवर। तो ये जो है सक्सेस जो पाकिस्तान मिलिट्री या गवर्नमेंट ने ली है, ये बहुत बड़ा कदम है। लेकिन इसके पीछे जो हमें एज ए पाकिस्तानी इधर कोशिश करनी चाहिए कि इनको करीब से करीब तर लाएं और इन्हीं ये जो 100 कमरा बना रहे हैं ये और भी इन्वेस्टमेंट उधर कर सकते हैं। लेकिन हमें कोशिश करनी ये चाहिए कि इनको ज़्यादा से ज़्यादा करीब, और स्पेशली हमारी ब्यूरोक्रेसी है जो वो इस पर ज़्यादा इंटरेस्ट लें। मैं ना जफर भाई आपकी मौजूदगी में एक बात कहूँगी, दो तरह के लोग होते हैं, एक लोग फंड लेके पाकिस्तान के अगेंस्ट काम करते हैं, एक लोग वो होते हैं जो पाकिस्तान के लिए काम करते हैं। दैट्स व्हाट जफर भाई इज़ डूइंग, वी आर हियर टू, पाकिस्तान इज़ द बेस्ट प्लेस इन द वर्ल्ड। हमारी मसाइल कुछ और हैं, अल्लाह करे कि मैं अपने आप को दुरुस्त कर लूँ, हर इंसान दुरुस्त कर ले, इट्स द बेहतरीन कंट्री इन द वर्ल्ड। थैंक यू जफर भाई, थैंक यू वेरी मच। कृपा करन पंथ इसे तरह चढ़ती कला विच रहे, एका ते इतफाक रहे, ते एक अरदास करया करो सच्चे पातशाह, सिखां नूं इसे तरह एक होण दा बल बख्शी, एक होण दा, क्योंकि जिहड़ा एका ना कौमां नूं राज भाग दे दिंदा, जिहड़ी फुट आ इह कौमां नूं गुलाम बना दिंदी है, जिहड़ियां कौमां विच फुट पै जावे ना उह कौमां कदे राज नहीं करदियां, उह कौमां गर्क हो जांदियां ने। ते दो वेले अरदास करया करो सच्चे पातशाह, सिख कौम विच एका होवे, सिख कौम कट्ठी होके अपने हकों लई लड़े,
ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਪ੍ਰਬੰਧਕ ਸੱਜਣ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਸ਼੍ਰੀ ਕਰਤਾਰਪੁਰ ਦੇ ਲਾਂਘੇ ਦੀ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਅਲੈਕਮ। ਸਭ ਤੋਂ ਪਹਿਲਾਂ ਵੈਲਕਮ ਆਲ ਆਫ ਯੂ। ਅੱਜ ਦਾ ਜਿਹੜਾ ਦਿਨ ਹੈ ਇਹ ਇੱਕ ਹਿਸਟੋਰੀਕਲ ਡੇ ਹੈ, ਇਤਿਹਾਸਿਕ ਦਿਨ ਹੈ। ਕਰਤਾਰਪੁਰ ਕੋਰੀਡੋਰ, ਕਰਤਾਰਪੁਰ ਕਰਤਾ ਵਸੇ ਸਿੱਖ ਧਰਮ ਦੇ ਪਹਿਲੇ ਗੁਰੂ, ਫਾਊਂਡਰ ਆਫ ਸਿੱਖਇਜ਼ਮ ਗੁਰੂ ਨਾਨਕ ਪਾਤਸ਼ਾਹ ਦੀ ਉਹ ਕਰਾਮਾਤ ਹੀ ਹੈ ਕਿ ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ, ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਅਵਲ ਅੱਲਾ ਨੂਰ ਅਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਪਾਕਿਸਤਾਨ ਦੇ ਬਹੁਤ ਹੀ ਉੱਘੇ ਸ਼ਾਇਰ ਡਾਕਟਰ ਅਲਾਮਾ ਇਕਬਾਲ ਨੇ ਗੁਰੂ ਨਾਨਕ ਪਾਤਸ਼ਾਹ ਬਾਰੇ ਜੋ ਆਪਣੀ ਕਵਿਤਾ 'ਚ ਕਿਹਾ ਉਹ ਵੀ ਕਾਬਲੇ ਤਾਰੀਫ ਹੈ। ਫਿਰ ਉੱਠੀ ਤੌਹੀਦ ਕੀ ਆਖਰ ਸਦਾ ਪੰਜਾਬ ਸੇ, ਹਿੰਦ ਕੋ ਇੱਕ ਮਰਦ ਕਾਮਲ ਨੇ ਜਗਾਇਆ ਖਾਬ ਸੇ। ਅੱਜ ਵੀ ਹਿੰਦੁਸਤਾਨ ਨੂੰ ਜਿਹੜੇ ਬਹੁਤ ਚਿਰ ਤੋਂ ਸਿੱਖਾਂ ਦੀ ਅਰਦਾਸ ਨੂੰ ਇਗਨੋਰ ਕਰ ਰਹੇ ਸਨ, ਜਿਨ੍ਹਾਂ ਗੁਰਦੁਆਰਿਆਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਪੰਥ ਨੂੰ ਬਖਸ਼ਿਸ਼ ਕਰੋ, ਅਤੇ ਸਾਨੂੰ ਬਖਸ਼ਿਸ਼ ਹੋਇਆ। ਇਸ ਲਈ ਅਸੀਂ ਅੱਜ ਆਨਰ ਕਰਨ ਜਾ ਰਹੇ ਹਾਂ ਬਿਹਾਫ ਆਫ ਸਿੱਖ ਕਮਿਊਨਿਟੀ ਕਨੇਡਾ ਦੇ ਸਾਰੇ ਸਿੱਖਾਂ ਵੱਲੋਂ, ਅਤੇ ਸਾਰੇ ਹੀ ਜਿੰਨੇ ਵੀਰ ਭੈਣ ਭਰਾ ਇੱਥੇ ਆਏ ਨੇ ਉਹਨਾਂ ਸਾਰਿਆਂ ਦਾ ਨਾਂ ਦੇ ਨਾਲ ਆਪਾਂ ਧੰਨਵਾਦ ਵੀ ਕਰਦੇ ਰਹਿਣਾ। ਅਤੇ ਇਹ ਉਹ ਸਥਾਨ ਆ, ਕਿਉਂਕਿ 6 ਮਹੀਨੇ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀ ਕਿ ਆਪਾਂ ਨੂੰ ਕੋਰੀਡੋਰ ਖੁੱਲ੍ਹ ਜਾਵੇਗਾ ਕਿ ਨਹੀਂ ਖੁੱਲ੍ਹ ਜਾਵੇਗਾ। ਹਾਂਜੀ, ਜੋ ਅੱਜ ਹੋਇਆ ਇਸ ਲਈ ਪ੍ਰਧਾਨ ਮੰਤਰੀ ਇਮਰਾਨ ਖਾਨ ਸਾਹਿਬ ਦਾ ਵੀ ਧੰਨਵਾਦ ਕਰਨਾ ਬਣਦਾ, ਪਾਕਿਸਤਾਨ ਦੇ ਫੌਜ ਦੇ ਜਨਰਲ ਬਾਜਵਾ ਸਾਹਿਬ ਦਾ ਵੀ ਧੰਨਵਾਦ ਕਰਨਾ ਬਣਦਾ, ਅਸੀਂ ਭਾਰਤ ਤੋਂ ਨਵਜੋਤ ਸਿੰਘ ਸਿੱਧੂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਇੱਕ ਜੁਆਇੰਟ ਐਫਰਟ ਹੈ। ਇਹ ਵੱਖਰੀ ਗੱਲ ਹੈ, ਕਿਸੇ ਨੂੰ ਚੰਗਾ ਲੱਗਦਾ ਕਿਸੇ ਨੂੰ ਨਹੀਂ ਚੰਗਾ ਲੱਗਦਾ, ਆਪਾਂ ਅੱਜ ਉੱਧਰ ਨਹੀਂ ਜਾਣਾ, ਆਪਾਂ ਅੱਜ ਉਹ ਵਾਲੀਆਂ ਗੱਲਾਂ ਨਹੀਂ ਕਰਨਗੀਆਂ, ਕਿਉਂਕਿ ਇਹ ਉਹ ਸਾਂਝ ਹੈ। ਅੱਜ ਵੀ ਸਾਂਝ ਜ਼ਿੰਦਾ ਹੈ ਪਾਕਿਸਤਾਨ ਦੇ ਵਿੱਚ, ਪੰਜਾਬ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਦਾ ਜਨਮ ਸਥਾਨ ਹੈ ਨਨਕਾਣਾ ਸਾਹਿਬ, ਜਿੱਥੇ 550ਵਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ ਜਾਣਾ, ਅਤੇ ਉੱਥੇ ਪਾਕਿਸਤਾਨ ਦੀ ਸਰਕਾਰ ਵੱਲੋਂ ਬਹੁਤ ਵੱਡੇ ਲੈਵਲ 'ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਹਦੀ ਬਹੁਤ ਵੱਡੀ ਅਹਿਮੀਅਤ ਹੈ ਕਰਤਾਰਪੁਰ ਕੋਰੀਡੋਰ ਦੀ। ਤੁਸੀਂ ਦੇਖਿਆ ਹੋਣਾ ਕਿ ਜਦੋਂ ਇਹਨਾਂ ਨੇ ਐਲਾਨ ਕੀਤਾ, ਅਤੇ 2 ਕੁ ਦਿਨ ਪਹਿਲਾਂ ਭਾਰਤ ਦੀ ਸਰਕਾਰ ਨੇ ਵੀ ਕਿਹਾ ਹਾਂ ਅਸੀਂ ਵੀ ਕਰਨ ਜਾ ਰਹੇ ਹਾਂ, ਪਹਿਲਾਂ ਜਿਹੜੇ ਕਿ ਤਿਆਰ ਨਹੀਂ ਸਨ। ਸੋ 26 ਨਵੰਬਰ ਦਾ ਦਿਨ, ਅਤੇ ਉਸ ਤੋਂ ਬਾਅਦ 28 ਨਵੰਬਰ ਦਾ ਦਿਨ ਇੱਕ ਵਰਲਡ ਲੈਵਲ 'ਤੇ ਸਾਊਥ ਏਸ਼ੀਆ ਵਿੱਚ ਹਿਸਟੋਰੀਕਲ ਡੇ ਹੋ ਨਿਕਲਿਆ, ਕਿਉਂਕਿ ਉਸ ਦਿਨ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਸਾਹਿਬ ਨੇ ਕਿਹਾ ਕਿ ਅਸੀਂ ਸਾਰੇ ਇੱਕ ਪੇਜ ਉੱਤੇ ਹਾਂ, ਸਾਰੇ ਉਹਨਾਂ ਦੀ ਫੌਜ, ਉਹਨਾਂ ਦੀ ਪੰਜਾਬ ਦੀ ਸਰਕਾਰ, ਸਾਰੇ। ਦੂਜੇ ਪਾਸੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਇਸ ਇਸ਼ੂ 'ਤੇ ਸਿੱਖ ਵੀ ਇੱਕ ਪੇਜ 'ਤੇ ਨੇ। ਨਾਲ ਹੋਰ ਵੀ ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ, ਜਦੋਂ ਇਹ ਕੋਰੀਡੋਰ ਖੁੱਲ੍ਹਿਆ, ਪਾਕਿਸਤਾਨ ਦੀ ਸਰਕਾਰ ਨੇ ਵਿਸ਼ੇਸ਼ ਤੌਰ 'ਤੇ ਵੱਖ ਵੱਖ ਦੇਸ਼ਾਂ ਦੇ ਮੋਰ ਦੈਨ 50 ਜਿਹੜੇ ਰੈਪ੍ਰਜੈਂਟੇਟਿਵ ਸਨ ਉੱਥੇ ਸੱਦੇ, ਵਾਈਟ ਹਾਊਸ ਵੱਲੋਂ ਇਸ ਦੀ ਸ਼ਲਾਘਾ ਕੀਤੀ ਗਈ, ਚੀਨ ਵੱਲੋਂ ਸ਼ਲਾਘਾ ਕੀਤੀ ਗਈ। ਪਿੱਛੇ ਜਿਹੇ ਇਸਲਾਮਾਬਾਦ ਦੇ ਵਿੱਚ ਥਿੰਕ ਟੈਂਕ ਦੇ ਇੱਕ ਸਮਾਗਮ 'ਤੇ ਰਸ਼ੀਆ ਦੇ ਅੰਬੈਸਡਰ ਨੇ ਇਸ ਦਾ ਸ਼ਲਾਘਾ ਕੀਤੀ ਹੈ। ਸੋ ਇਹਦੀ ਜਿਹੜੀ ਅਹਿਮੀਅਤ ਹੈ, ਇਹ ਤੁਹਾਨੂੰ ਅਤੇ ਸਾਨੂੰ ਵੱਧ ਪਤਾ, ਮੇਰੇ ਖਿਆਲ 'ਚ ਤੁਹਾਡੇ ਅਤੇ ਸਾਡੇ ਨਾਲੋਂ ਹੋਰ ਵੱਧ ਕੋਈ ਜਾਣਦਾ ਨਹੀਂ। ਹੁਣ ਜਿਹੜੇ ਸਾਡੇ ਗੈਸਟ ਆਏ ਨੇ, ਅਸੀਂ ਉਹਨਾਂ ਨੂੰ ਵੀ ਜ਼ਰੂਰ ਸਮਾਂ ਦੇਣਾ। ਪ੍ਰਧਾਨ ਮੰਤਰੀ ਇਮਰਾਨ ਖਾਨ ਦਾ ਗੋਲਡ ਮੈਡਲ ਦੇ ਨਾਲ ਸਨਮਾਨ ਵੀ ਕਰਨਾ, ਇਹ ਡਿਜ਼ਰਵ ਹੈ। ਪਾਕਿਸਤਾਨ ਦੀ ਤਹਿਰੀਕੇ ਇਨਸਾਫ ਪਾਰਟੀ ਨੇ ਇਨਸਾਫ ਵਾਲਾ ਕੰਮ ਕੀਤਾ, ਕਿਉਂਕਿ ਫਰੀਡਮ ਇਜ਼ ਨੋਟ ਫਰੀ, ਪੀਸ ਇਜ਼ ਨੋਟ ਫਰੀ, ਜਸਟਿਸ ਇਜ਼ ਨੋਟ ਫਰੀ। ਇਹ ਜਿਹੜਾ ਕੋਰੀਡੋਰ ਹੈ ਇਹ ਸਾਡੇ ਵਾਸਤੇ ਪੀਸ ਦਾ ਕੰਮ ਵੀ ਕਰੇਗਾ,
ਸਾਡੇ ਤੇ ਤੁਹਾਡੇ ਵਾਸਤੇ ਫਰੀਡਮ ਐਂਡ ਜਸਟਿਸ ਦਾ ਵੀ ਕੰਮ ਕਰੇਗਾ। ਸਾਊਥ ਏਸ਼ੀਆ ਵਿੱਚ ਇੱਕ ਬਹੁਤ ਵੱਡੀ ਗੱਲ ਹੋਵੇਗੀ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਵਿਚਕਾਰ ਪਾਕਿਸਤਾਨ ਤੋਂ, ਪਾਕਿਸਤਾਨ ਦੇ ਹੀ ਕੌਂਸਲੇਟ ਜਨਰਲ ਆਫ ਪਾਕਿਸਤਾਨ ਟੋਰਾਂਟੋ ਦੇ ਵਿੱਚ ਮਿਸਟਰ ਇਮਰਾਨ ਅਹਿਮਦ ਸਦੀਕੀ। ਸਦੀਕੀ ਸਾਹਿਬ ਜੀ, ਵੈਲਕਮ ਫਰੋਮ ਦਾ ਬੋਟਮ ਆਫ ਅਵਰ ਹਾਰਟ। ਥੈਂਕ ਯੂ। ਬਿਸਮਿਲ੍ਲਾ ਰਹਿਮਾਨ ਰਹੀਮ। ਸਤਿ ਸ਼੍ਰੀ ਅਕਾਲ ਐਂਡ ਅਸਲਾਮ ਅਲੈਕੁਮ ਐਂਡ ਵੈਰੀ ਗੁੱਡ ਈਵਨਿੰਗ ਟੂ ਆਲ ਦ ਗੈਸਟ ਹੂ ਹੈਵ ਕਮ ਹੇਅਰ ਟੂ ਓਨਰ ਪਾਕਿਸਤਾਨ, ਟੂ ਓਨਰ ਦ ਪ੍ਰਾਈਮ ਮਿਨਿਸਟਰ ਆਫ ਪਾਕਿਸਤਾਨ ਐਂਡ ਦ ਐਂਡ ਜਨਰਲ ਕਮਰ ਬਾਜਵਾ, ਦ ਆਰਮੀ ਚੀਫ ਆਫ ਪਾਕਿਸਤਾਨ। ਬ੍ਰਦਰਸ ਐਂਡ ਸਿਸਟਰਸ, ਪਾਕਿਸਤਾਨ ਕੀ ਜੋ ਸਰਜ਼ਮੀਨ ਹੈ ਵੋ ਬਹੁਤ ਖੁਸ਼ਕਿਸਮਤ ਔਰ ਮੁਤਬਰਕ ਹੈ। ਯੇ ਸਰਜ਼ਮੀਨ ਇਸ ਲਈ ਮੁਤਬਰਕ ਔਰ ਖੁਸ਼ਕਿਸਮਤ ਹੈ ਕਿ ਯਹਾਂ ਪਰ ਬਹੁਤ ਬੜੇ ਬੜੇ ਬਜ਼ੁਰਗ ਪੈਦਾ ਹੋਏ ਔਰ ਉਨ੍ਹੋਂਨੇ ਜਿਸ ਤਰ੍ਹਾਂ ਵੀ ਅਲਾਮਾ ਇਕਬਾਲ ਕਾ ਕੁਪਲੇਟ ਪੜ੍ਹਾ ਭਾਈ ਜੀ ਨੇ, ਵਹਿਦਾਨੀਅਤ ਕਾ ਦਰਸ ਦਿਆ, ਵੋ ਉਨ ਬੜੇ ਬੜੇ ਜੋ ਬਜ਼ੁਰਗ ਹੈ ਔਰ ਗੁਰੂਜ਼ ਹੈ ਔਰ ਜੋ ਹਮਾਰੇ ਅਸਫੀਆ ਯਾ ਸੂਫੀ ਹੈ ਉਨਮੇ ਸ਼ਾਮਿਲ ਹੈ ਦਾਤਾ ਸਾਹਿਬ, ਬਾਬਾ ਫਰੀਦ, ਗਨਸ਼ਕਰ ਪਾਕਪਟਨ ਵਾਲੇ ਔਰ ਮੀਆਂ ਮੀਰ ਸਾਹਿਬ ਔਰ ਬਾਬਾ ਗੁਰੂ ਨਾਨਕ ਸਾਹਿਬ। ਇਨਕੀ ਵਜ੍ਹਾ ਸੇ ਹਮਾਰੀ ਜ਼ਮੀਨ ਪਰ ਔਰ ਹਮਾਰੇ ਲੋਗੋਂ ਪਰ ਖੁਦਾ ਕੀ ਖਾਸ ਰਹਿਮਤ ਰਹੀ ਹੈ ਔਰ ਇਨਕੀ ਵਜ੍ਹਾ ਸੇ ਹਮਾਰਾ ਕਨੈਕਸ਼ਨ, ਹਮਾਰਾ ਰਿਸ਼ਤਾ ਸਿੱਖ ਬਹਿਨ ਔਰ ਭਾਈਓਂ ਸੇ ਇੱਕ ਲਾਜਵਾਲ ਕਿਸਮ ਕਾ ਰਿਸ਼ਤਾ ਹੈ, ਅਟਲ ਔਰ ਨਾ ਟੂਟਨੇ ਵਾਲਾ ਰਿਸ਼ਤਾ ਹੈ। ਇਹ ਰਿਸ਼ਤਾ ਜ਼ਮਾਨੇ ਕੀ ਸਰਦ ਔਰ ਗਰਮ ਕੋ ਝੇਲ ਚੁੱਕਾ ਹੈ ਔਰ ਇਹ ਰਿਸ਼ਤਾ ਕਿਸੀ ਨੇ 18ਵੀਂ 19ਵੀਂ ਸਦੀ ਮੇਂ ਨਹੀਂ ਰੱਖਾ, ਬਲਕਿ ਇਹ ਰਿਸ਼ਤਾ ਖੁਦ ਬਾਬਾ ਗੁਰੂ ਨਾਨਕ ਨੇ ਔਰ ਰਾਏ ਬੁੱਲਰ ਭੱਟੀ, ਜੋ ਨਨਕਾਣਾ ਸਾਹਿਬ ਕੇ ਜਾਗੀਰਦਾਰ ਥੇ ਔਰ ਮੁਸਲਮਾਨ ਥੇ, ਉਨ੍ਹੋਂਨੇ ਮਿਲ ਕੇ ਰੱਖਾ। ਉਨਕੇ ਖਾਨਦਾਨ ਕੀ, ਭੱਟੀ ਸਾਹਿਬ ਕੇ ਖਾਨਦਾਨ ਕੀ ਬਾਬਾ ਗੁਰੂ ਨਾਨਕ ਕੇ ਸਾਥ ਖਾਸ ਅਕੀਦਤ ਥੀ, ਉਨਕੀ ਬਹਿਨ ਕੀ, ਉਨਕੀ ਆਪਣੀ, ਔਰ ਵੋ ਆਖਿਰ ਵਕਤ ਤੱਕ ਬਾਬਾ ਗੁਰੂ ਨਾਨਕ ਸਾਹਿਬ ਕੇ ਸਾਥ ਰਹੇ ਔਰ ਵੋ ਰਿਸ਼ਤਾ, ਵੋ ਮੁਹੱਬਤ ਜੋ ਉਨ੍ਹੋਂਨੇ ਕਾਇਮ ਕੀ ਹਮਾਰੀ ਦੋਨੋਂ ਕਮਿਊਨਿਟੀਜ਼ ਕੇ ਦਰਮਿਆਨ, ਮੁਸਲਮਾਨੋਂ ਮੇਂ ਔਰ ਸਿੱਖ ਬਹਿਨ ਭਾਈਓਂ ਮੇਂ। ਔਰ ਸ਼ੁਰੂ ਮੇਂ ਤੋ ਐਸਾ ਥਾ ਕਿ ਪਤਾ ਵੀ ਨਹੀਂ ਚਲਤਾ ਥਾ ਕਿ ਕੌਣ ਸਿੱਖ ਹੈ, ਅਗਰ ਆਪ ਤਾਰੀਖ ਪੜ੍ਹੇ ਕਿ ਕੌਣ ਸਿੱਖ ਹੈ ਔਰ ਕੌਣ ਮੁਸਲਮਾਨ ਹੈ। ਇਹੀ ਵਜ੍ਹਾ ਹੈ ਕਿ ਇੱਕ ਖਾਸ ਕਿਸਮ ਕੀ ਲੈਜੈਂਡ ਜੋ ਹੈ ਵੋ ਮਨਸੂਬ ਹੈ ਕਰਤਾਰਪੁਰ ਸਾਹਿਬ ਕੇ ਸਾਥ ਵੀ। ਆਪਕੋ ਪਤਾ ਹੈ ਕਿ ਪਾਕਿਸਤਾਨ ਔਰ ਗਵਰਨਮੈਂਟ ਆਫ ਪਾਕਿਸਤਾਨ ਔਰ ਪ੍ਰਾਈਮ ਮਿਨਿਸਟਰ ਸਾਹਿਬ ਖਾਸ ਤੌਰ ਪਰ ਔਰ ਹਮਾਰੀ ਅਫਵਾਜ ਅਮਨ ਕੀ ਖਵਾਹ ਹੈ, ਐਸਾ ਅਮਨ ਜੋ ਕਿ ਪਰਮਾਨੈਂਟ ਹੋ, ਜੋ ਛੋਟੀ ਛੋਟੀ ਬਾਤੋਂ ਪੇ ਟੂਟੇ ਨਾ ਔਰ ਜਿਸ ਕੀ ਬੁਨਿਆਦ ਜੋ ਹੈ ਮੈਚੋਰਿਟੀ ਕੇ ਉੱਪਰ ਹੋ, ਯਾਨੀ ਇੱਕ 1/5 ਆਫ ਹਿਊਮੈਨਿਟੀ ਲਿਵਸ ਇਨ ਸਾਊਥ ਏਸ਼ੀਆ ਐਂਡ ਦੇਅਰ ਪ੍ਰੋਗਰੈਸ ਐਂਡ ਡਿਵੈਲਪਮੈਂਟ ਡਿਪੈਂਡਸ ਔਨ ਪੀਸ ਐਂਡ ਸਿਕਿਉਰਿਟੀ, ਪਰਮਾਨੈਂਟ ਪੀਸ ਐਂਡ ਸਿਕਿਉਰਿਟੀ ਐਂਡ ਕਨੈਕਟਿਵਿਟੀ। ਕੌਣ ਕਨੈਕਟ ਕਰਤਾ ਹੈ ਰੀਜਨ ਮੇਂ ਲੋਗੋਂ ਕੋ, ਵੋਹੀ ਸੂਫੀ, ਵੋਹੀ ਬਜ਼ੁਰਗ ਔਰ ਵੋਹੀ ਗੁਰੂ ਜੋ ਯਹਾਂ ਪੈਦਾ ਹੋਏ ਔਰ ਜਿਨ੍ਹੋਂਨੇ ਅਮਨ ਔਰ ਵਹਿਦਾਨੀਅਤ ਕਾ ਦਰਸ ਦਿਆ। ਹਮੇਂ ਪੜ੍ਹਾ ਬਤਾਇਆ ਕਿ ਹਮ ਸਭ ਕਾ ਪੈਦਾ ਕਰਨੇ ਵਾਲਾ ਏਕ ਹੈ ਔਰ ਵਹੀ ਉਸੀ ਕੇ ਜ਼ਰੀਏ ਹਮ ਇੱਕ ਦੂਸਰੇ ਕੇ ਸਾਥ ਕਨੈਕਟਿਡ ਹੈ, ਹਮਾਰੀ ਡੈਸਟਨੀਜ਼ ਇੱਕ ਦੂਸਰੇ ਕੇ ਸਾਥ ਕਨੈਕਟਿਡ ਹੈ ਔਰ ਇਹ ਰਿਸ਼ਤਾ ਯਹੀਂ ਪੇ ਖਤਮ ਨਹੀਂ ਹੋ ਜਾਤਾ, ਬਲਕਿ ਜਹਾਂ ਤੱਕ ਹਮ ਸਿੱਖ ਕੌਮ ਕਾ ਤਾਲੁਕ ਹੈ ਤੋ ਵੋ ਤੋ ਬਹੁਤ ਆਗੇ ਤੱਕ ਬਾਤ ਚਲੀ ਜਾਤੀ ਹੈ, ਹਮਾਰੀ ਕਲਚਰਲ ਰਿਲੇਸ਼ਨਸ਼ਿਪ ਹੈ। ਵਾਰਿਸ ਸ਼ਾਹ ਔਰ ਹੀਰ ਵਾਰਿਸ ਸ਼ਾਹ ਜਿਤਨੀ ਪਾਕਿਸਤਾਨ ਮੇਂ ਮਕਬੂਲ ਹੈ ਉਸੀ ਤਰ੍ਹਾਂ ਉਤਨੀ ਹੀ ਪੰਜਾਬ ਮੇਂ ਵੀ ਮਕਬੂਲ ਹੈ ਔਰ ਦੂਸਰੀ ਜੋ ਹਮਾਰੇ ਲੋਕ ਦਾਸਤਾਨੇ ਹੈ ਵੋ ਸਾਂਝੀ ਹੈ ਤੋ ਹਮਾਰੇ ਰਿਸ਼ਤੇ ਤੋ ਬਹੁਤ ਮਜ਼ਬੂਤ ਹੈ, ਵੋ ਟੂਟਨੇ ਵਾਲੇ ਨਹੀਂ ਹੈ। ਇਨ ਰਿਸ਼ਤੋਂ ਕੀ ਬੁਨਿਆਦ ਪਰ ਇੱਕ ਅਮਨ ਕੀ ਤਹਿਰੀਕ ਚਲਣੀ ਚਾਹੀਏ, ਜੰਗ ਕੀ ਤਹਿਰੀਕ, ਕੌਨਫਲਿਕਟ ਕੀ ਤਹਿਰੀਕ ਨਹੀਂ ਚਲਣੀ ਚਾਹੀਏ, ਬਲਕਿ ਜੋ ਲੋਕ ਇਨ ਰਿਸ਼ਤੋਂ ਕੀ ਕੋ ਵਜ੍ਹਾ ਬਤਾ ਕਰ ਕਿਸੀ ਕਿਸਮ ਕੇ ਕੌਨਫਲਿਕਟ ਔਰ ਜੰਗ ਕਾ ਸਾਜ਼ੋ ਸਮਾਨ ਪੈਦਾ ਕਰਨਾ ਚਾਹੇ ਤੋ ਹਮੇਂ ਮਿਲ ਕਰ ਉਨਕਾ ਮੁਕਾਬਲਾ ਕਰਨਾ ਚਾਹੀਏ ਅਮਨ ਕੇ ਲੀਏ, ਕਿਉਂਕਿ ਹਮਾਰੇ ਰੀਜਨ ਕੇ ਅੰਦਰ ਆਜ ਵੀ ਐਸੀ ਜਗ੍ਹਾ ਹੈ
سارے ریجن کے اندر, کسی ایک ملک کی بات نہیں ہے, جو ترقی کی دوڑ میں سب سہارن افریقہ سے بھی پیچھے ہیں, جہاں بھوک, جہاں انڈر ڈیولپمنٹ, جہاں عورتوں کے جو جتنے بھی سسٹینیبل ڈیولپمنٹ گولز ہیں اس میں ہم بہت پیچھے ہیں. تو کیا جنگ ایک پرماننٹ پرپیچوئل قسم کی اینمیٹی اور ہاسٹیلیٹی ان مسائل کا حل ہے؟ ان مسائل کا حل جنگ ہرگز نہیں ہے, اور خاص طور پہ ان کے لیے تو ہرگز بھی نہیں ہے جو کہ سرحد پہ رہتے ہیں. تو ہم سب کی خواہش کنیکشن کی ہے, کنیکٹیویٹی کی ہے. انہی اسباب کو مد نظر رکھتے ہوئے پرائم منسٹر نے اور پاکستان کی لیڈرشپ نے کرتارپور کو یک طرفہ طور پہ یونیلیٹرلی کھولنے کا فیصلہ کیا, کیونکہ ہمارے دل ٹوٹ جاتے ہیں جب ہم دیکھتے ہیں کہ سرحد پر ہمارے سکھ بہن بھائی دیہاتی اور کچھ اربن ایریا سے بھی آئے ہوئے لوگ کھڑے ہو کر وہیں سے دعائیں کر رہے ہوتے ہیں, اپنی پریئرز کر رہے ہوتے ہیں ٹورڈز کرتارپور صاحب. تو کیوں نہیں ان کو موقع دیا جائے کہ وہ آئیں اور جس جو طریقہ ہے دعا مطلب عبادت کرنے کا, پریئرز کرنے کا, اس طریقے سے عبادت کریں. یہ پاکستان کی خوش قسمتی ہوگی. پاکستان کی خوش قسمتی تو یہ ہے کہ ہم نے بابا گرو نانک جی کو آج بھی ہمارے دلوں میں زندہ, دلوں میں نہیں ہماری زمین میں زندہ ہیں. اور آپ آج بھی جب بھی جینتی ہوتی ہے نومبر میں تو آپ اگر آپ دیکھیں تو وہاں پر پاکستان صرف سکھ ہی نہیں ہوتے بلکہ آس کے علاقوں سے مسلمان بھی آئے ہوتے ہیں, اور دوسرے مذاہب کے لوگ جو پاکستان کے وہ وہاں پر آئے ہوتے ہیں ان کو یاد کرنے کے لیے اور ان کی تعلیمات کو یاد کرنے کے لیے. اور ان کی تعلیمات نہ صرف پاکستان میں ہی زندہ ہیں بلکہ عراق جیسے ملک میں جہاں پر وہ تشریف لے گئے تھے مڈل ایسٹ میں, وہاں پر بھی گردواروں میں لوگوں نے ابھی تک ان کی یاد کو, ان کی تعلیمات کو سنبھال کے رکھا. حالانکہ اتنا کانفلکٹ ریڈن ایریا ہے, لیکن اس کے باوجود بھی جو اس طرح کے لوگ ہوتے ہیں ان کی رحمتیں اپنی حفاظت خود کرتی ہیں. تو ہم تو خوش قسمت ہیں کہ ہماری حفاظت کے لیے بابا جی خود موجود ہیں پاکستان کے اندر, اور اس کا ثبوت بھی کرتارپور صاحب میں آپ جب تشریف لے جائیں گے تو ہے کہ جب دشمنوں نے حملہ کیا پنجاب پاکستان پہ اور کرتارپور پہ انہوں نے بمب چلانے کی کوشش کی تو کوئی بم وہاں پہ پھٹا نہیں, آج بھی میوزیم میں رکھے ہوئے ہیں. تو یہ ہماری خوش قسمتی ہے کہ ایسے بزرگ پاکستان کی زمین پہ پیدا ہوئے اور پاکستان کی زمین کو اپنی رحمت کے سائے پہ انہوں نے رکھا ہوا ہے. پرائم منسٹر کے انیشیٹو کو دنیا بھر میں کمنٹ کیا گیا, دنیا بھر میں اپریشیٹ کیا گیا, جیسے کہ ابھی کہہ رہے تھے ایک اسپیکر. اور پرائم منسٹر کا جو ویژن ہے کرتارپور ایک سمبل ہے امن کا, ایک نیوکلیس ہے امن کا. پرائم منسٹر کا ویژن یہ ہے کہ اس امن کو, اس نیوکلیس کو پھیلنا چاہیے اور ہمارے پورے ریجن کو کھڑا ہونا چاہیے جو اس کی جگہ ہے کھڑے ہونے کی, جتنا پوٹینشیل ہمارے ریجن کے اندر ہے. کنیکٹیویٹی ہونی چاہیے پاکستان کی دوسرے ملکوں کے ساتھ ریجن کے اندر جو ہیں, جو مسائل ہیں ان کا وہ حل ہونے چاہیے. ظاہر ہے خون کی بنیاد پر وائلنس بگیٹس وائلنس, آپ وائلنس کریں گے لوگوں کے خلاف تو پھر وائلنس ہوگا. آپ وائلنس نہ کریں, لوگوں کی بات سنیں اور جو مسائل ہیں ان کو حل کرنے کی کوشش کریں. مسائل چھپائے نہیں جا سکتے, مسائل اگر چھپائے جا سکتے ہوتے تو 70 سال میں چھپ چکے ہوتے. تو اس لیے اب ذرا جو نئی جنریشن کے لوگ ہیں انہیں کھڑے ہو کے سوچنا چاہیے, کھڑا ہونا چاہیے, یعنی ان قوتوں کے خلاف جو کہ ان مسائل کو حل نہیں ہونے دینا چاہتی, جو ریجن میں ایک پرماننٹ قسم کا امن اور آشتی صلح کا دورہ ہوتے دیکھنا نہیں چاہتی. تو کرتارپور جیسے میں نے کہا کہ ایک سمبل ہے, پرائم منسٹر کا ویژن جو ہے یہ ہے کہ اس سمبل کو ایکچولائز کیا جائے اور فار پرماننٹ پیس اینڈ سیکیورٹی ان دا ہول ریجن. اور آپ لوگوں کی محبت, سپورٹ اور جو اسسٹنس ہے وہ بہت ضروری ہے اس سب کام کو حاصل کرنے کے لیے. ہر سال ہم سینکڑوں سکھوں بہنوں بھائیوں کو پاکستان بھیجتے ہیں ان کے مقدس ملک میں, جو کہ ان کی مقدس زمین ہے جہاں پر جس کو بابا گرو نانک جی نے ہمیں چوز کیا ہے کہ ہم حفاظت کریں, اس کی ہم مینٹیننس کریں. اور ہم اپنی پوری کوشش کرتے ہیں کہ جب آپ پاکستان جائیں تو آپ کو اس بات کا احساس ہو کہ آپ اپنے بابا جی کے صاحبان کے نیچے آ گئے ہیں. کسی قسم کی بھی آپ کو تکلیف نہ ہو جب آپ سڑکوں پہ نکلیں, تو آپ کو لگے کہ یہ آپ ہی کے بہن بھائی ہیں. اور ایسا ہوتا ہے, ایسا ہی ہوتا ہے,
मुझे बड़ी खुशी है जब भी मुझे फीडबैक मिलता है, जब हमारे सिख बहन भाई वापस आते हैं वहाँ से, तो वो मुझे बताते हैं कि जिस तरह का प्रोपेगेंडा किया जाता रहा है और किया जाता है, उसकी तो एक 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 ज़रा बराबर भी कोई ऐसी चीज़ पाकिस्तान के अंदर नहीं है। बल्कि पाकिस्तान के लोग तो बड़े खुश होते हैं जब वो देखते हैं किसी सिख को नॉट ओनली इन ननकाना एंड हसन अब्दाल बट ऑल्सो इन लाहौर एंड अदर पार्ट्स ऑफ पंजाब ऑल्सो। तो ये तो हमारे लिए फ़ख्र की बात है, हमारे लिए इज़्ज़त का मुकाम है, और बाबा जी ने हमें सेलेक्ट किया है इस काम के लिए, ये उनकी मेहरबानी है। तीसरी चीज़ जो है वो ये कि जी मज़हबी रसूमात के लिए और मज़हबी यात्रा के लिए तो जाना तो चाहिए और जाते भी हैं और हम फैसिलिटेट भी करते रहेंगे। एक अहम चीज़ जो है सिख हेरिटेज के हवाले से पाकिस्तान में, वो सिखों का कल्चरल हेरिटेज है, और वो कल्चरल हेरिटेज पाकिस्तान के अलावा कहीं पर भी नहीं है, किसी भी दुनिया के मुल्क में नहीं है पाकिस्तान के अलावा। जो लोग, अगर आप लोगों ने सिख गैलरी नहीं देखी अभी तक, तो अब नेक्स्ट टाइम आप जाएँ पाकिस्तान तो सिख गैलरी ज़रूर विज़िट करें लाहौर फोर्ट के अंदर, जहाँ पर आपको पता चलेगा कि सिखों के, जहाँ पर माई जंदा के की ओरिजिनल पेंटिंग्स हैं, और शेर सिंह की ओरिजिनल पेंटिंग्स हैं, और उनके आई एम श्योर जिन्होंने सिख हिस्ट्री पढ़ी है वो जानते होंगे शेर सिंह कौन थे। और जो लाहौर म्यूज़ियम है वो ज़रूर तशरीफ़ ले जाइए वहाँ पर, वहाँ पर जो वेपन्स हैं और दूसरी चीज़ें जो हैं उनके, रंजीत सिंह साहब के अपने हाथ के लिखे हुए फ़ारसी के सिग्नेचर्स हैं और फ़ारसी के कलमात हैं और मुख्तलिफ हुक्मनामे हैं। तो एक प्राइवेट म्यूज़ियम है वहाँ पर, फ़कीर खाना म्यूज़ियम लाहौर में। तो जैसे मैंने कहा कि अगर आपने सिर्फ मज़हब इज़ इम्पॉर्टेंट, ऑफकोर्स द सेंट्रल टू द सिख लाइफ, लेकिन उससे एसोसिएटेड जो कल्चरल हेरिटेज है उसको नज़रअंदाज ना कीजिए। ख़ास तौर पर यंगर जनरेशन को उसकी आगाही दिलाना बहुत ज़रूरी है, क्योंकि यंगर जनरेशन को पता नहीं है कि उनका हेरिटेज क्या है, उनकी हिस्ट्री क्या थी। तो मज़हबी यात्रा के साथ साथ कोशिश कीजिए कि कल्चरल प्रोग्राम्स भी आप बनाएं। हम मुंतज़िर हैं आपके पाकिस्तान में कि आई विल बी वेरी हैप्पी टू कनेक्ट यू विद द एडमिनिस्ट्रेशन ऑफ सिख गैलरी इन लाहौर फोर्ट एज़ वेल एज़ इन लाहौर अजायब खाना, लाहौर म्यूज़ियम जो है उसको ज़रूर विज़िट कीजिए। आपके अगर कोई यहाँ पर इंटरटेनमेंट वाले हजरात बैठे हों, टेलीविज़न वाले, तो वो ज़रा उसको उसके मुतालिक बात करें, इन अजायब घरों के मुतालिक, ख़ास तौर पर सिख गैलरी जो लाहौर फोर्ट की है उसके मुतालिक बात कीजिए। आपको उसके मुतालिक कोई तफसीलात चाहिए हमसे, तो वी विल बी हैप्पी टू शेयर दोज डिटेल्स विद यू फॉर यू टू शो टू यूर जो ऑडियंस आपकी है। तो बहुत बहुत शुक्रिया मुझे इज़्ज़त देने का, प्राइम मिनिस्टर साहब को इज़्ज़त देने का, और जनरल कमर बाजवा साहब को इज़्ज़त देने का। उनके बिहाफ पे मैं आपका शुक्रिया अदा करता हूँ, और जो भी आपकी नेक तमन्नाएँ और जो अच्छे कलमात आपने उनके बारे में कहे हैं और पाकिस्तान के बारे में कहे हैं, जब आप पाकिस्तान के बारे में अच्छी बातें करते हैं तो मैं नहीं समझता कि मैं आपका शुक्रिया अदा करूँ, क्योंकि पाकिस्तान आपका अपना मुल्क है, आपका अपना वतन है। आपकी नेक तमन्नाएँ पाकिस्तान के साथ हैं, हमें इसका इल्म है, और पाकिस्तान के साथ रहेंगी। पाकिस्तान, जैसे मैंने कहा, कि एक फॉर्चुनेट, एक सेक्रेट, एक मुकद्दस सरजमीन है, क्योंकि उसमें इस तरह के मुकद्दस और मुतबर्रिक लोग पैदा हुए, जैसे कि बाबा फरीद हैं, मियाँ मीर साहब हैं, और बाबा गुरु नानक साहब हैं। तो इन लोगों की रहमत, अल्लाह से दुआ है कि हम वो हमारे सरों पर रहे, और इनकी वजह से हमारा मुल्क प्रॉस्पर करता रहे। आप लोगों का बहुत बहुत शुक्रिया, थैंक यू। सदीकी साहब, बहुत बहुत धन्यवाद, थैंक यू फॉर योर काइंड वर्ड। मैं हूँ बेनती करांगा, आज देश इस हिस्टोरिकल इवेंट दे विच सरदार सुखविंदर सिंह हलसा, ऑर्गेनाइजर, सीनियर जर्नलिस्ट एंड एक्टिविस्ट, honorable guest Siddiqui Saab, Consul General of Pakistan, bahut sade Pakistani bhra, Prime Minister Imran Khan de political advisor, kuch organizations de head, te naal naal
ਸਿੱਖ ਕਮਿਊਨਿਟੀ ਦੇ ਸਰਮੌਰ ਸਰਦਾਰ ਸਾਰੇ ਇੱਥੇ ਸ਼ਾਮਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ, ਤਵਾਰੀਖ, ਉਹਦੇ ਵਿੱਚ ਜੋ ਘਟਨਾਵਾਂ ਵਾਪਰਦੀਆਂ ਨੇ ਇਹ ਸੁਭਾਵਿਕ ਹੈ ਕਿ ਉਹ ਲੋਕਾਂ ਦੇ ਉੱਤੇ ਇਫੈਕਟ ਪਾਉਂਦੀਆਂ ਨੇ। ਜਦੋਂ ਦਸੰਬਰ 21, 22, 23, 24, 26 ਤੱਕ ਇਹ ਇੱਕ ਹਫ਼ਤਾ ਆਉਂਦਾ, ਦਿਸ ਇਜ਼ ਅ ਵੈਰੀ ਕਰੂਸ਼ਲ ਇਮੋਸ਼ਨਲ ਵੀਕ ਫਰ ਖਾਲਸਾ ਪੰਥ। ਗੱਲ 1947 ਤੋਂ ਸ਼ੁਰੂ ਹੋਈ ਜਦੋਂ ਕਰਪਟ, ਬੇਈਮਾਨ, ਸ਼ਰਾਰਤੀ ਅਤੇ ਤਰ੍ਹਾਂ ਤਰ੍ਹਾਂ ਦੀਆਂ ਅਲਾਮਤਾਂ ਦੇ ਨਾਲ ਗ੍ਰਸੇ ਹੋਏ ਰਾਜਨੀਤਿਕ ਲੋਕਾਂ ਨੇ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਲਕੀਰ ਖਿੱਚੀ, ਉਹ ਲਕੀਰ ਸਾਡੀਆਂ ਹਿੱਕਾਂ ਦੇ ਉੱਤੇ ਖਿੱਚੀ ਗਈ। ਸਾਡੇ ਧਾਰਮਿਕ ਸਥਾਨ ਹੀ ਨਹੀਂ ਵੰਡੇ ਬਲਕਿ ਸਾਡਾ ਭਾਈਚਾਰਾ ਵੰਡਿਆ, ਸਾਡਾ ਪਿਆਰ ਵੰਡਿਆ, ਸਾਡਾ ਸਾਈਂ ਮੀਆਂ ਮੀਰ ਵੰਡਿਆ, ਸਾਡਾ ਗੁਰਦਾਸ ਮਾਨ ਸੁਰਿੰਦਰ ਕੌਰ ਵੰਡੀਆਂ, ਸਾਡਾ ਨੁਸਰਤ ਫਤਿਹ ਅਲੀ ਖਾਨ ਵੰਡਿਆ, ਸਾਡਾ ਗੁਲਾਮ ਅਲੀ ਵੰਡਿਆ, ਕੀ ਨਹੀਂ ਵੰਡਿਆ। ਸਰ ਇਕਬਾਲ ਨੇ ਇੱਕ ਬੜੀ ਬਾਖੂਬ ਗੱਲ ਲਿਖੀ ਕਿ ਜਿਸ ਤਰ੍ਹਾਂ ਉਦੋਂ ਸਿੱਖ ਮਹਿਸੂਸ ਕਰ ਰਹੇ ਸੀ। ਇਮਰਾਨ ਭਾਅ ਜੀ, ਇਕਬਾਲ, ਕੋਈ ਮਹਿਰਮ ਆਪਣਾ ਨਹੀਂ ਯਹਾਂ ਸੇ, ਇਕਬਾਲ, ਕੋਈ ਮਹਿਰਮ ਆਪਣਾ ਨਹੀਂ ਯਹਾਂ ਸੇ, ਮਲੂਨ ਕਿਸੇ ਕੋ ਦਰਦ ਨਿਆ ਹਮਾਰਾ। ਸਾਡਾ ਦਰਦ ਕੌਣ ਜਾਣਦਾ ਸੀ ਉੱਥੇ? ਐਸਾ ਨਹੀਂ ਹੋਇਆ। ਇਸੇ ਕਰਕੇ ਹੀ ਸਿੱਖਾਂ ਨੇ ਬਾਬੇ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਆਪਣੀ ਦੋ ਵੇਲੇ ਦੀ ਦੁਆ, ਦੋ ਵੇਲੇ ਦੀ ਅਰਦਾਸ ਦੇ ਵਿੱਚ ਵਿਛੜੇ ਹੋਏ ਗੁਰ ਅਸਥਾਨਾਂ ਦੇ ਦਰਸ਼ਨ ਦੀਦਾਰਿਆਂ ਦੀ ਦੇ ਪ੍ਰਸਤਾਵ ਨੂੰ ਸ਼ਾਮਿਲ ਕੀਤਾ। ਅੱਜ ਤੱਕ ਇਹ ਕੰਮ ਚੱਲਦਾ ਆ ਰਿਹਾ। ਬੜੇ ਪ੍ਰਧਾਨ ਮੰਤਰੀ ਦੋਨਾਂ ਪਾਸਿਆਂ 'ਤੇ ਆਏ। ਲੱਗਦਾ ਹੈ ਕਿ ਬਾਬੇ ਗੁਰੂ ਨਾਨਕ ਦੀ ਜੋ ਰਹਿਮਤ ਹੈ ਉਹ ਐਰੇ ਗੈਰੇ 'ਤੇ ਵੀ ਨਹੀਂ ਨਾ ਹੁੰਦੀ, ਕਿਸੇ ਸੜੇ ਬੁਸੇ ਕਿਸੇ ਸ਼ਰਾਰਤੀ ਰਾਜਨੀਤਿਕ 'ਤੇ ਵੀ ਨਹੀਂ ਹੋ ਸਕਦੀ। ਹੋਣੀਆਂ ਤਾਂ ਕਿਸੇ ਉਸ 'ਤੇ ਹੀ ਹੋਏਗੀ ਜਿਹਦਾ ਕਿਤੇ ਨਾ ਕਿਤੇ ਉਸ ਅਕਾਲ ਪੁਰਖ ਦੇ ਨਾਲ, ਅੱਲਾਹ ਤਾਲਾ ਦੇ ਨਾਲ ਕੋਈ ਕਨੈਕਸ਼ਨ ਜੁੜਦਾ ਹੁੰਦਾ। ਵਿਰਲੇ ਕੇਈ ਕੇ ਇਹ ਅਸੀਂ ਰੂਪਮਾਨ ਹੁੰਦਾ ਵੇਖਿਆ ਕਿ ਜਦੋਂ ਪਾਕਿਸਤਾਨ ਦੇ ਵਿੱਚ ਪ੍ਰਾਈਮ ਮਿਨਿਸਟਰ ਰਾਈਟ ਆਨਰੇਬਲ ਇਮਰਾਨ ਖਾਨ ਹੁਣੀ ਇਲੈਕਸ਼ਨ ਜਿੱਤੇ ਤਾਂ ਸਾਨੂੰ ਸਾਰਿਆਂ ਨੂੰ ਆਸ ਦੀ ਕਿਰਨ ਵੱਜੀ ਕਿ ਹੁਣ ਕੁਛ ਚੰਗੀਆਂ ਗੱਲਾਂ ਹੋਣਗੀਆਂ। ਸਭ ਤੋਂ ਵੱਡੀ ਚੰਗੀ ਗੱਲ ਕੀ ਹੋਈ? ਉਹਨਾਂ ਨੇ ਕਿਹਾ ਕਿ ਸਾਡੇ ਕੋਲ ਨਿਊਕਲੀਅਰ ਪਾਵਰਸ ਹੈ, ਸਾਡੇ ਗੁਆਂਢੀਆਂ ਕੋਲ ਵੀ ਹੈ, ਪਰ ਅਸੀਂ ਇਹਨੂੰ ਕਦੇ ਨਹੀਂ ਵਰਤਾਂਗੇ। ਸ਼ਾਂਤੀ ਦਾ ਇਹੋ ਜਿਹਾ ਸੁਨੇਹਾ ਜਿਸਨੇ ਇੰਟਰਨੈਸ਼ਨਲ ਕਮਿਊਨਿਟੀ ਨੂੰ ਪ੍ਰਭਾਵਿਤ ਕੀਤਾ। ਕੱਲ੍ਹ ਦਾ ਉਹਨਾਂ ਦਾ ਬਿਆਨ ਆ ਕਿ ਪਾਕਿਸਤਾਨ ਹੁਣ ਕਿਸੇ ਨਾਲ ਲੜੇਗਾ ਨਹੀਂ, ਕਿਸੇ ਨਾਲ ਕੋਈ ਵਾਰ ਨਹੀਂ ਹੋਏਗੀ। ਕਿਹਦੇ ਨਾਲ ਵਾਰ ਹੋਣੀ? ਉਹਨਾਂ ਦੀ, ਉਹਨਾਂ ਭਾਈਆਂ ਨੇ ਹੀ ਹੋਣੀ ਆ ਜਿਨ੍ਹਾਂ ਨੇ ਸਾਡੇ ਵਿੱਚ ਲਕੀਰਾਂ ਖਿੱਚੀਆਂ ਸੀ। ਇਹ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਦਿਆਂ ਕਿ ਇਹੋ ਜਿਹੀ ਪ੍ਰੋਗਰੈਸਿਵ ਸੋਚ ਪ੍ਰਧਾਨ ਮੰਤਰੀ ਇਮਰਾਨ ਖਾਨ ਅਤੇ ਉਹਨਾਂ ਦੇ ਸਾਰੇ, ਆਈ ਬਿਲੀਵ ਬਿਊਰੋਕਰੈਟਸ, ਆਈ ਡੋਂਟ ਨੋ ਹਾਓ ਦੈਰ ਕੰਟਰੀ ਵਰਕਸ, ਪਰ ਇਹ ਸੀਮਸ ਲਾਈਕ ਬਈ ਆਰਮੀ ਦੇ ਚੀਫ ਜਨਰਲ ਬਾਜਵਾ, ਇਹ ਸਾਰਿਆਂ ਦੀ ਸੋਚ ਉਹੀ ਆ, ਸਾਰਿਆਂ ਦੇ ਉੱਤੇ ਕਿਰਪਾ ਹੋਈ ਆ। ਸੋ ਇਸ ਕਰਕੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਿੱਖ ਕਿਉਂ ਖੁਸ਼ ਨੇ ਡਿਸਪਾਈਟ ਬੀ ਐਨ ਏ ਕਨੇਡੀਅਨ। ਸਾਡੇ ਲਈ ਤਾਂ ਪਹਿਲਾਂ ਵੀ ਖੁੱਲ੍ਹਾ ਸੀ ਵੀ ਕੁਡ ਅਬਟੇਨ ਅ ਵੀਜ਼ਾ ਫਰੋਮ ਪਾਕਿਸਤਾਨੀ ਕਾਉਂਸਲ ਐਂਡ ਗੋ ਟੂ ਦ ਗੁਰਦੁਆਰਾ ਐਂਡ ਪੇ ਆਰ ਰਿਸਪੈਕਟ। ਦੇਰ ਵਾਜ਼ ਨੋ ਬੈਨ ਔਨ ਦੈਟ, ਵੀ ਵੁਡ ਨਾਟ ਰਿਸਟ੍ਰਿਕਟਿਡ, ਹੂ ਵੁਡ ਰਿਸਪੈਕਟ ਰਿਸਟ੍ਰਿਕਟਿਡ ਪੀਪਲ ਲਿਵਿੰਗ ਇਨ ਇੰਡੀਆ। ਹੁਣ ਸਾਨੂੰ ਇਸ ਚੀਜ਼ ਦੀ ਖੁਸ਼ੀ ਹੋਈ ਆ ਕਿ ਦੁਨੀਆਂ ਦੇ ਸਾਰੇ ਸਿੱਖ, ਡਿਸਪਾਈਟ ਉਹ ਕਿੱਥੇ ਰਹਿੰਦੇ ਨੇ, ਉਹ ਮੇਰੇ ਬਾਬੇ ਨਾਨਕ ਦੀ ਧਰਤੀ 'ਤੇ ਜਿੱਥੇ ਬਾਬੇ ਨੇ
18 ਸਾਲ ਹਲ ਚਲਾਇਆ ਉੱਥੇ ਜਾ ਸਕਣਗੇ ਫਰੀਲੀ ਐਂਡ ਦੈਟ ਇਜ਼ ਬਿਕਾਜ਼ ਇਮਰਾਨ ਖਾਨ ਦੀ ਪ੍ਰੋਗਰੈਸਿਵ ਥਿੰਕਿੰਗ ਪੀਸ ਦਾ ਸੁਨੇਹਾ ਪੀਸ ਦਾ ਮਸੀਹਾ ਬਣ ਕੇ ਦੁਨੀਆ ਦੇ ਉੱਤੇ ਨਫ਼ਰਤ ਅਤੇ ਜ਼ਹਿਰ ਵਰਗੇ ਜ਼ਹਿਰੀਲੇ ਪ੍ਰਸਤਾਵ ਨੂੰ ਖਤਮ ਕਰਨ ਲਈ ਜੋ ਉਹਨਾਂ ਨੇ ਸੋਚ ਅਪਣਾਈ ਹੈ ਮੈਂ ਇਸ ਕਰਕੇ ਇਹ ਕਹਿ ਰਿਹਾ ਕਿ ਸਾਡਾ ਧੰਨਵਾਦ ਕਰਨਾ ਬਣਦਾ ਸੀ ਭਾਵੇਂ ਕਿ ਧੰਨਵਾਦ ਤਾਂ ਮੈਨੂੰ ਲੱਗਦਾ ਕਿ ਸਾਡੇ ਘਰ ਘਰ ਵਿੱਚ ਹੋਣਾ ਜ਼ਰੂਰੀ ਹੈ ਘਰ ਘਰ ਦੇ ਵਿੱਚ ਦਿਲਾਂ 'ਚ ਹੋਣਾ ਜ਼ਰੂਰੀ ਹੈ ਸਾਨੂੰ ਕੋਈ ਵੱਖ ਨਹੀਂ ਕਰ ਸਕਦਾ ਨਾ ਅਸੀਂ ਵੱਖ ਹਾਂ ਹੁਣ ਸਾਨੂੰ ਮੌਕਾ ਮਿਲਿਆ ਸੋ ਵੀ ਕੈਨ ਟੈਲ ਦਾ ਵਰਲਡ ਦੈਟ ਵੀ ਆਰ ਵਨ ਚਾਹੇ ਮੀਕਾ ਚਾਹੇ ਡਜ਼ਨਟ ਰੀਲੀ ਮੈਟਰ ਹੂ ਯੂ ਆਰ ਇਟ ਡਜ਼ਨਟ ਰੀਲੀ ਮੈਟਰ ਯੂ ਗੋ ਟੂ ਗੁਰਦੁਆਰਾ ਔਰ ਯੂ ਗੋ ਟੂ ਮਸਜਿਦ ਵੀ ਆਰ ਵਨ ਜਦੋਂ ਹੁਣ ਇਮਰਾਨ ਖਾਨ ਨੇ ਸ਼ਾਂਤੀ ਦਾ ਸੁਨੇਹਾ ਦਿੱਤਾ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ ਉਹਨਾਂ 'ਤੇ ਤਾਂ ਸਾਨੂੰ ਹੁਣ ਯਕੀਨ ਆ ਕਿ ਉਹ ਤਾਂ ਸਹੀ ਕਹਿ ਰਹੇ ਹੋਣਗੇ ਇਸਲਾਮਾਬਾਦ 'ਤੇ ਅਸੀਂ ਟਰੱਸਟ ਕਰ ਸਕਦੇ ਹਾਂ ਹੁਣ ਦਿੱਲੀ 'ਤੇ ਸਿੱਖ ਟਰੱਸਟ ਨਹੀਂ ਕਰ ਸਕਦਾ ਦੇਰ ਇਜ਼ ਨੋ ਵੇ ਅਸੀਂ ਦਿੱਲੀ 'ਤੇ ਟਰੱਸਟ ਕਰਾਂਗੇ ਜਦ ਤੱਕ ਕੋਈ ਗੱਲ ਨੇਪਰੇ ਨਹੀਂ ਚੜ੍ਹਦੀ ਮਾਰਕ ਮਾਈ ਵਰਡ ਸਿੱਖਾਂ ਦੇ ਹਿਰਦੇ ਆ ਜਿਹੜੇ ਇਹਦੇ ਵਿੱਚੋਂ ਅੱਜ ਵੀ ਖੂਨ ਰਿਸ ਰਿਹਾ ਹੈ ਡਿਸਪਾਈਟ ਵੀ ਆਰ ਇੰਜੋਇੰਗ ਦਿਸ ਜੋਇਫੁਲ ਮੂਮੈਂਟ ਅੱਜ ਵੀ ਜੋ ਸਿੱਖਾਂ 'ਤੇ ਐਟਰੋਸਿਟੀਜ਼ ਉਸ ਦਿੱਲੀ ਦੇ ਫੈਸਲਿਆਂ ਨਾਲ ਹੋਈਆਂ ਨੇ ਉਹਦਾ ਇੱਕ ਵੱਖਰਾ ਹੀ ਹੁਣ ਫੈਸਲਾ ਹੋਏਗਾ ਕਿਤੇ ਨਾ ਕਿਤੇ ਅੱਜ ਉਸ ਰਾਤ ਜੋ ਕਾਲੀ ਰਾਤ ਦਿੱਲੀ ਦੇ ਫੈਸਲਿਆਂ ਨੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਤੱਕੀ ਸੀ ਉਹਦੇ ਵਿੱਚੋਂ ਇੱਕ ਆਸ ਦੀ ਕਿਰਨ ਜਾਗੀ ਹੈ ਕਿ ਅਨੰਦਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ ਇਸ ਦੇ ਲਈ ਅਸੀਂ ਪਾਕਿਸਤਾਨ ਦੇ ਲੋਕਾਂ ਦਾ ਹੁਣ ਸੰਬੋਧਨ ਕਰਨ ਲਈ ਇਹ ਲਫ਼ਜ਼ ਵਰਤਣੇ ਪੈਂਦੇ ਆ ਇਹ ਵਰਤਣ ਨੂੰ ਜੀ ਨਹੀਂ ਕਰਦਾ ਗੱਲ ਤਾਂ ਸਿਰਫ ਇੰਨੀ ਆ ਕਿ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਨਾ ਪਤਾ ਨਹੀਂ ਕਿਹੜੇ ਲਫ਼ਜ਼ਾਂ ਨਾਲ ਅਸੀਂ ਕਰ ਸਕਦੇ ਹਾਂ ਪੋਲੀਟੀਸ਼ੀਅਨਸ ਨੂੰ ਭਾਵੇਂ ਕਿ ਅਸੀਂ ਅੱਜ ਗੋਲਡ ਮੈਡਲ ਨਾਲ ਸਨਮਾਨਿਤ ਕਰ ਰਹੇ ਸਿੰਬੋਲਿਕ ਜੈਸਚਰ ਹੈ ਧੰਨਵਾਦ ਤਾਂ ਹੋ ਹੀ ਨਹੀਂ ਸਕਦਾ ਦੇਰ ਇਜ਼ ਨੋ ਵੇ ਵੀ ਕੈਨ ਜਸਟੀਫਾਈ ਬਈ ਅਸੀਂ ਉਹਨਾਂ ਦਾ ਧੰਨਵਾਦ ਕਰਤਾ ਜੀ ਨੋ ਇਟਸ ਓਨਲੀ ਫੋਰ ਦ ਰੈਸਟ ਆਫ ਦਾ ਵਰਲਡ ਨਾਟ ਫੋਰ ਅਸ ਐਂਡ ਯੂ ਅਸ ਐਂਡ ਯੂ ਸਾਡੀ ਗਲਵੱਕੜੀ ਆ ਜਿਹੜੀ ਅੱਜ ਤੋਂ ਬਾਅਦ ਇੰਨੀ ਮਜ਼ਬੂਤ ਪੈ ਜਾਵੇ ਕਿ ਦਿੱਲੀ ਵਾਲਿਆਂ ਵਿੱਚ ਦੀ ਉਹ ਇੱਚ ਸੂਈ ਨਾ ਕੱਢ ਸਕਣ ਦੈਟ ਇਜ਼ ਦ ਚੈਲੰਜ ਅਖੀਰ 'ਤੇ ਮੈਂ ਇਮਰਾਨ ਖਾਨ ਸਦੀਕੀ ਸਾਹਿਬ ਹੋਰਾਂ ਨੂੰ ਇਹਨਾਂ ਦੀ ਪ੍ਰੈਜੈਂਸ ਦੇ ਵਿੱਚ ਇਹਨਾਂ ਨੇ ਵੀ ਦੱਸਿਆ ਵੀ ਕਰਤਾਰਪੁਰ ਕੋਰੀਡੋਰ ਇਜ਼ ਜਸਟ ਦ ਬਿਗਿਨਿੰਗ ਵੈਸੇ ਦੋਨਾਂ ਨੇਸ਼ਨਸ ਦੇ ਵਿੱਚ ਪੀਸ ਸ਼ਾਂਤੀ ਕਰਨ ਦਾ ਪ੍ਰਧਾਨ ਮੰਤਰੀ ਇਮਰਾਨ ਖਾਨ ਹੁਣਾਂ ਦਾ ਇਰਾਦਾ ਹੈ ਇੰਨੇ ਹੀ ਲਫ਼ਜ਼ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਖਾਸ ਕਰਕੇ ਪਾਕਿਸਤਾਨੀ ਮੀਡੀਆ ਅਤੇ ਜਿੰਨੇ ਵੀ ਸਾਰੇ ਭੈਣ ਭਰਾ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਿਸ਼ੇਸ਼ ਤੌਰ 'ਤੇ ਇਮਰਾਨ ਸਦੀਕੀ ਸਾਹਿਬ ਸਾਡੀ ਇੱਕ ਛੋਟੀ ਜਿਹੀ ਇਨਵੀਟੇਸ਼ਨ ਦੇ ਉੱਤੇ ਵਿਦਆਊਟ ਐਨੀ ਹੈਸੀਟੇਸ਼ਨ ਬਿਕਾਜ਼ ਆਈ ਗੈਸ ਹੀ ਨੋਜ਼ ਦੀ ਇੰਪੋਰਟੈਂਸ ਉਹ ਸਾਡੇ ਦਿਲਾਂ ਦੀਆਂ ਭਾਵਨਾਵਾਂ ਨੂੰ ਮਹਿਸੂਸ ਕਰਦੇ ਹੋਏ ਕਿਉਂਕਿ ਇੱਕ ਮੁਲਕ ਦੇ ਨੁਮਾਇੰਦਾ ਨੇ ਇਸ ਕਰਕੇ ਉਹਨਾਂ ਨੇ ਸਾਨੂੰ ਸਵੀਕਾਰ ਕੀਤਾ ਉਹਨਾਂ ਦਾ ਬਿਗ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਸਤਿਕਾਰਯੋਗ ਵੀਰ ਚੌਧਰੀ ਸ਼ਬੀਰ ਅਹਿਮਦ ਜੀ ਜਿਹੜੇ ਕਿ ਪੋਲੀਟੀਕਲ ਐਡਵਾਈਜ਼ਰ ਟੂ PM ਇਮਰਾਨ ਖਾਨ ਨੇ ਉਹਨਾਂ ਨੂੰ ਬੇਨਤੀ ਕਰਨਾ ਉਹ ਵੀ ਉਹ ਸ਼ਬਦ ਅੱਜ ਦੀ ਇਸ ਗੈਦਰਿੰਗ ਅਤੇ ਪਾਕਿਸਤਾਨ ਅਤੇ ਪੰਜਾਬ ਅਤੇ ਸਿੱਖ ਕਮਿਊਨਿਟੀ ਦੇ ਨੁਮਾਇੰਦਿਆਂ ਦੇ ਨਾਲ ਸਾਂਝੇ ਕਰਨ ਥੈਂਕ ਯੂ ਜੀ ਬਿਸਮਿਲ੍ਲਾ ਰਹਿਮਾਨ ਰਹੀਮ ਸਭ ਤੋਂ ਪਹਿਲੇ ਮੈਂ ਕੌਂਸਲ ਜਨਰਲ ਇਮਰਾਨ ਸਦੀਕੀ ਸਾਹਿਬ ਸੁਖਮਿੰਦਰ ਹੰਸਰਾ ਔਰ ਮੇਰੇ ਬਜ਼ੁਰਗ ਭੈਣਾਂ ਭਾਈ ਸਭ ਨੂੰ ਸਤਿ ਸ਼੍ਰੀ ਅਕਾਲ ਔਰ ਅਸਲਾਮ ਵਾਲੇਕੁਮ ਲੀਡਰਸ਼ਿਪ ਦੇਖੋ ਆਉਂਦੀ ਹੈ ਜਿਹਦੇ ਕੋਲ ਕੋਈ ਵਿਜ਼ਨ ਆਉਂਦਾ ਕਿ ਦੀਵਾਰ ਦੀ ਦੂਸਰੀ ਤਰਫ ਦੇਖ ਲੈਂਦਾ ਕਿ ਕੱਲ੍ਹ ਨੂੰ ਕੀ ਹੋਣਾ ਜਾਂ ਆਉਣ ਵਾਲੇ ਲੋਕਾਂ ਨੂੰ ਕੀ ਪ੍ਰੋਬਲਮ ਹੋ ਸਕਦੇ
ਜਦੋਂ ਦਾ ਪਾਕ ਇੰਡੀਆ ਪਾਕਿਸਤਾਨ ਬਣਿਆ ਜੋ ਕੁਛ ਹੋ ਗਿਆ ਉਹਨਾਂ ਨੇ ਬੜਾ ਕਲੀਅਰਲੀ ਕਿਹਾ ਕਿ ਜੋ ਮਾਜ਼ੀ ਜੋ ਕੁਛ ਹੋਇਆ ਮਾਜ਼ੀ 'ਚ ਰਿਹਾ ਨਹੀਂ ਜਾ ਸਕਦਾ ਉਹਨੂੰ ਦੇਖ ਕੇ ਸਬਕ ਸਿੱਖਿਆ ਜਾ ਸਕਦਾ ਕਿ ਉਹ ਜੋ ਕੁਛ ਹੋਇਆ ਕੀ ਉਹ ਅੱਛਾ ਹੋਇਆ ਦੋਵਾਂ ਤਰਫਾਂ ਤੋਂ ਜਾਨੀ ਵੀ ਮਾਲੀ ਵੀ ਨੁਕਸਾਨ ਹੋਇਆ ਔਰ ਹੁਣ ਤੱਕ ਹੁੰਦਾ ਆ ਰਿਹਾ ਔਰ ਸਾਡੀ ਗੁਰਬਤ ਦੀ ਵਜ੍ਹਾ ਵੀ ਇਹੀ ਹੈ ਕਿ ਜਿੰਨੀ ਦੇਰ ਇੰਡੀਆ ਪਾਕਿਸਤਾਨ 'ਚ ਪੀਸ ਨਹੀਂ ਹੋ ਸਕਦਾ ਜੋ ਮਰਜ਼ੀ ਕਰ ਲਓ ਉਹ ਦੋਵੇਂ ਮੁਲਕ ਤਰੱਕੀ ਨਹੀਂ ਕਰ ਸਕਦੇ ਔਰ ਇਹ ਕਰਤਾਰਪੁਰ ਵਾਲਾ ਵੀ ਉਹਨਾਂ ਨੇ ਇਸੇ ਕਰਕੇ ਖੋਲਿਆ ਕਿ ਜਦੋਂ ਇੱਕ ਬੰਦਾ ਜਿਸ ਤਰ੍ਹਾਂ ਕਿ ਇਮਰਾਨ ਖਾਨ ਜਾਂ ਮੈਂ ਅਲਹਮਦੁਲਿਲਾ ਮੁਸਲਮਾਨ ਹਾਂ ਸਾਨੂੰ ਪਤਾ ਕਿ ਸਾਡੇ ਲਈ ਮੱਕੇ ਔਰ ਮਦੀਨੇ ਦੀ ਕੀ ਹੈਸੀਅਤ ਹੈ ਔਰ ਇਸੇ ਤਰ੍ਹਾਂ ਹੀ ਅਸੀਂ ਜੋ ਕਿ ਪੰਜਾਬ ਮੈਂ ਪੰਜਾਬੀ ਹਾਂ ਪੰਜਾਬ 'ਚ ਰਹਿੰਦੇ ਹਾਂ ਔਰ ਗੁਰੂ ਨਾਨਕ ਸਾਹਿਬ ਨੂੰ ਮੈਂ ਅਗਰ ਕੋਈ ਮਾਇੰਡ ਨਾ ਕਰਿਆ ਸੀ ਮੈਂ ਸਮਝਦਾ ਕਿ ਉਹ ਮੁਸਲਮਾਨ ਸੀ ਕਿ ਉਹਨਾਂ ਨੇ ਜਿਤਨੇ ਕੰਮ ਕੀਤੇ ਸਾਡੇ ਉਹ ਕੁਰਾਨ 'ਚ ਲਿਖੇ ਜਿਨ੍ਹਾਂ 'ਚ ਸਭ ਤੋਂ ਪਹਿਲਾ ਕੰਮ ਕਿ ਹਰ ਗਰੀਬ ਆਦਮੀ ਦੀ ਰੋਟੀ ਦਾ ਬੰਦੋਬਸਤ ਕਰਨਾ ਸਭ ਤੋਂ ਪਹਿਲਾ ਕੰਮ ਉਹਦਾ ਟਿਕਾਣਾ ਉਹਨੂੰ ਹਿਫਾਜ਼ਤ ਦੇਣੀ ਉਹਦੀ ਰੋਟੀ ਦਾ ਬੰਦੋਬਸਤ ਕਰਨਾ ਕਿ ਜਿਹੜਾ ਕਿ ਗੁਰਦੁਆਰਿਆਂ ਦੀ ਸ਼ਕਲ 'ਚ ਉਸ ਵਕਤ ਉਹ ਚੱਲਦਾ ਆ ਰਿਹਾ ਔਰ ਉਹਨੇ ਇਹ ਚੀਜ਼ ਮਹਿਸੂਸ ਕੀਤੀ ਔਰ ਇਹ ਬਗੈਰ ਕਿਸੇ ਹੀਲੋ ਜੇ ਤੋਂ ਉਹ ਖੋਲ੍ਹ ਦਿੱਤਾ ਕਿ ਵੀ ਇਹਨਾਂ ਨੂੰ ਖੁਦ ਫਰੀ ਆਉਣ ਦਿਓ ਵੀਜ਼ਾ ਫਰੀ ਇੱਕ ਜਗ੍ਹਾ ਔਰ ਆ ਕੇ ਆਪਣੀ ਇਬਾਦਤ ਕਰਨ ਜਿਸ ਤਰ੍ਹਾਂ ਅਸੀਂ ਮੱਕੇ ਮਦੀਨਾ ਜਾਂਦੇ ਇਹਨਾਂ ਨੂੰ ਵੀ ਆਉਣ ਦਾ ਹੱਕ ਹੋਣਾ ਚਾਹੀਦਾ ਜਿਹੜਾ ਕਿ ਇੱਕ ਮੈਂ ਸਮਝਦਾ ਐਜ਼ ਏ ਇਨਸਾਨ ਐਜ਼ ਏ ਅੱਛਾ ਮੁਸਲਮਾਨ ਹਰ ਉਸ ਲੀਡਰਸ਼ਿਪ ਦੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਮੁਲਕ ਕੌਮ ਨੂੰ ਜਾਂ ਨੇਬਰ ਨਾਲ ਅੱਛੇ ਤਲਕਾਤ ਰੱਖੇ ਔਰ ਇਨਸ਼ਾ ਅੱਲਾਹ ਤਾਲਾ ਇਹੀ ਇਮਰਾਨ ਖਾਨ ਇਸ ਸਭ ਕੰਟੀਨੈਂਟ 'ਚ ਪੀਸ ਲੈ ਕੇ ਆਏਗਾ ਕਿ ਜਿਹੜਾ ਕਿਆਮਤ ਤੱਕ ਯਾਦ ਰੱਖਿਆ ਜਾਏਗਾ ਬੇਨਤੀ ਹੈ ਕਿ ਜਾਫਰ ਚੌਧਰੀ ਜੀ ਉਹਨਾਂ ਨੂੰ ਵੀ ਬੇਨਤੀ ਕਰਨ ਸਲਾਮ ਅਲੈਕਮ ਜੀ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਬੜਾ ਮਾਣ ਦਿੱਤਾ ਬੜੀ ਇੱਜ਼ਤ ਦਿੱਤੀ ਹੈ ਜਿੰਨੀ ਕੁ ਖੁਸ਼ੀ ਤੁਹਾਨੂੰ ਹੈ ਨਨਕਾਣਾ ਸਾਹਿਬ ਦੀ ਉਹਦੇ ਨਾਲ ਜ਼ਿਆਦਾ ਸਾਨੂੰ ਵੀ ਖੁਸ਼ੀ ਹੈ ਕਿ ਵੀ ਚਲੋ ਸਾਡੇ ਦਿਲ ਵੀ ਮਿਲਣ ਭਰਾਵਾਂ ਨਾਲ ਮਿਲੀਏ ਅਸੀਂ ਬਾਕੀ ਗੱਲ ਠੀਕ ਹੈ ਸਾਡੀ ਜਿਹੜੀ ਇਹ ਕਲਚਰ ਸਾਡਾ ਇੱਕ ਹੈ ਅਤੇ ਨਨਕਾਣਾ ਸਾਹਿਬ ਸਾਡੇ ਵਾਸਤੇ ਵੀ ਓਨਾ ਹੀ ਓਨੀ ਅਹਿਮੀਅਤ ਹੈ ਜਿੰਨੀ ਕਿ ਤੁਸੀਂ ਤੁਹਾਡੇ ਵਾਸਤੇ ਵੇ ਅਤੇ ਇਹ ਇੱਥੇ ਕੰਮ ਰੁਕਣਾ ਨਹੀਂ ਚਾਹੀਦਾ ਜਿਸ ਤਰ੍ਹਾਂ ਸਦੀਕੀ ਸਾਹਿਬ ਨੇ ਦੱਸਿਆ ਚੋਈ ਸ਼ਬੀਰ ਸਾਹਿਬ ਨੇ ਵੀ ਕਿ ਸਾਨੂੰ ਜਿਹੜਾ ਇਸ ਕੰਮ ਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ ਇਹ ਤਾਂ ਡੈਫੀਨੇਟ ਇਹ ਤਾਂ ਕਨਫਰਮ ਹੋ ਗਿਆ ਕਿ ਅੱਜ ਤੋਂ ਬਾਅਦ ਭਾਵੇਂ ਇੰਡੀਆ ਪਾਕਿਸਤਾਨ ਦੀ ਜੰਗ ਹੋਵੇ ਅਕਬਰ ਤਾਂ ਹੋਣੀ ਨਹੀਂ ਲੇਕਿਨ ਪੰਜਾਬ ਦਾ ਬਾਰਡਰ ਇਨਸ਼ਾ ਅੱਲਾਹ ਤਾਲਾ ਉੱਥੇ ਹੁਣ ਜੰਗ ਨਹੀਂ ਹੁੰਦੀ ਅਤੇ ਨਾ ਸਾਂ ਉੱਥੇ ਪੰਜਾਬੀਆਂ ਦੋਵਾਂ ਪਾਸਿਆਂ ਉੱਗਦੇ ਨਹੀਂ ਅਤੇ ਇਨਸ਼ਾ ਅੱਲਾਹ ਤਾਲਾ ਅੱਗੋਂ ਪੂਰੇ ਉਹ ਸਭ ਕੰਟੀਨੈਂਟ 'ਚ ਵਾਕਈ ਪੀਸ ਆਵੇਗਾ ਅਤੇ ਸਾਡੀ ਵੀ ਇਸ ਵਿੱਚ ਹੀ ਇੱਜ਼ਤ ਵੀ ਹੈ ਅਤੇ ਸਾਡਾ ਫਾਇਦਾ ਵੀ ਇਹਦੇ ਵਿੱਚ ਹੀ ਹੈ ਕਿ ਅਸੀਂ ਇੱਕ ਦੂਸਰੇ ਨੂੰ ਮਿਲੀਏ ਅਤੇ ਗੁਰਬਤ ਵਾਕਈ ਇਸੇ ਤਰ੍ਹਾਂ ਹੀ ਖਤਮ ਹੋਵੇਗੀ ਕਿ ਅਸੀਂ ਇਕੱਠੇ ਹੋਵੀਏ ਨਾ ਕਿ ਅਸੀਂ ਅਮਰੀਕਾ ਅਤੇ ਫਰਾਂਸ ਕੋਲੋਂ ਅਤੇ ਰਸ਼ੀਆ ਕੋਲ ਅਸਲਾ ਹੀ ਲੈਂਦੇ ਰਹੀਏ ਛੱਡੀਏ ਅਸੀਂ ਪੰਡੀ ਨੂੰ ਅਤੇ ਅਸੀਂ ਆਪਣੇ ਮੁਲਕਾਂ ਨੂੰ ਜਿਹੜਾ ਧਿਆਨ ਕਰੀਏ $12 billion ਦਾ ਲਾਸਟ ਈਅਰ ਇੰਡੀਆ ਨੇ ਅਸਲਾ ਲਿਆ ਅਤੇ 12 billion ਉਹ ਆਪਣੇ ਬੰਦਿਆਂ 'ਤੇ ਲਾਏ ਮੈਡੀਕਲ 'ਤੇ ਲਾਏ ਹੈਲਥ 'ਤੇ ਲਾਏ ਤਾਲੀਮ 'ਤੇ ਲਾਏ ਅਸੀਂ ਵੀ ਆਪਣੇ ਜਨਤਾ 'ਤੇ ਲਾਈਏ ਅਤੇ ਕਿਧਰੇ ਤੋਂ ਕਿਧਰੇ ਟੁੱਟ ਜਾਂਦੇ ਇੱਥੇ ਆਉਣ ਦੀ ਲੋੜ ਹੀ ਕੋਈ ਨਹੀਂ ਇੱਥੇ ਅਸੀਂ ਮੇਰਾ ਮਤਲਬ ਭਾਵੇਂ ਜੋ ਕੁਝ ਮਰਜ਼ੀ ਹੋ ਜਾਵੇ ਅਸੀਂ ਗੈਰ ਮੁਲਕ 'ਚ ਹੀ ਰਹਿੰਦੇ ਹਾਂ ਅਤੇ ਲਿਹਾਜ਼ਾ ਸਾਨੂੰ ਇੱਕ ਹੋਣਾ ਚਾਹੀਦਾ ਅਤੇ ਇਸ ਪਿਆਰ ਨੂੰ ਵਧਣਾ ਚਾਹੀਦਾ ਤੁਹਾਡੇ ਵੀ ਜਿਹੜੇ ਕੋ ਹੈ ਨੇ ਆਪੇ 'ਚ ਡਿਫਰੈਂਸਿਸ ਤੁਸੀਂ ਵੀ ਇੱਕ ਹੋ ਕੇ ਉਹਨੂੰ ਲੈ ਕੇ ਚੱਲੋ ਅਤੇ ਇਹ ਜਿਹੜਾ ਲੰਘ ਹੈ ਇਹ ਸਾਰੇ ਹੀ ਲਾਂਘੇ ਖੁੱਲ੍ਹ ਜਾਣ ਵਾਹਗਾ ਵੀ ਖੁੱਲ੍ਹ ਜੇ ਸਾਰੇ ਹੀ ਖੁੱਲ੍ਹ ਜਾਣ ਕਸ਼ਮੀਰ ਵੀ ਖੁੱਲ੍ਹ ਜੇ ਥੈਂਕ ਯੂ ਧੰਨਵਾਦ ਸਰਦਾਰ ਅਮਰਜੀਤ ਸਿੰਘ ਮਾਨ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਲਾਮ ਅਲੈਕਮ ਸਭ ਤੋਂ ਪਹਿਲਾਂ ਅਤੇ ਦੋ ਭਾਈਚਾਰਿਆਂ ਨੂੰ ਇਕੱਠਿਆਂ ਬਿਠਾਲਣ ਦੇ ਲਈ ਵਾਹਿਗੁਰੂ ਅਕਾਲ ਪੁਰਖ ਦਾ ਅੱਲਾਹ ਤਾਲਾ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਹੈਗਾ ਅੱਜ ਦਾ ਸਬੱਬ ਬਣਿਆ 71 ਸਾਲਾਂ ਬਾਅਦ ਅਸੀਂ ਇੰਨੇ ਪਿਆਰ ਦੇ ਨਾਲ ਇਕੱਠਿਆਂ ਬੈਠ ਕੇ ਆਪਣੇ ਪਿਆਰ ਦੀਆਂ ਸਾਂਝਾਂ ਜਿਹੜੀਆਂ ਉਹ ਪਾ ਰਹੇ ਹੈਗੇ ਹਾਂ ਅੱਜ ਜਿਹੜਾ ਇਮਰਾਨ ਖਾਨ ਸਾਹਿਬ ਨੇ ਜਿਹਦਾ ਗੁਰੂ ਨੇ ਰਹਿਮਤ ਕੀਤੀ ਅੱਲਾਹ ਤਾਲਾ ਨੇ ਰਹਿਮਤ ਕਰਕੇ ਸਾਡੇ ਲਈ ਇਹ ਮੌਕਾ ਲਿਆਂਦਾ ਹੈਗਾ ਸੋ ਇਸ ਦੇ ਲਈ ਇਹ ਜਿਹੜਾ ਸਿਹਰਾ ਹੈਗਾ ਇਮਰਾਨ ਸਾਹਿਬ ਹੋਰਾਂ ਦੇ ਸਿਰ 'ਤੇ ਵੱਜਦਾ ਹੈਗਾ ਸੋ ਅਸੀਂ ਅੱਲਾਹ ਤਾਲਾ ਦਾ ਵਾਹਿਗੁਰੂ ਅਕਾਲ ਪੁਰਖ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਇਹ ਤੌਫੀਕ ਬਖਸ਼ੀ ਹੈਗੀ ਆ ਜਿਨ੍ਹਾਂ ਨੇ ਇਹੋ ਜਿਹਾ ਸਮਾਂ ਲਿਆਂਦਾ 71 ਸਾਲਾਂ ਦੇ ਬਾਅਦ ਸੋ ਸਮਾਂ ਬਾਹਲਾ ਨਹੀਂ ਹੈਗਾ ਸੋ ਇੰਨੀ ਇੱਕ ਬੇਨਤੀਆਂ ਪ੍ਰਵਾਨ ਕਰਨੀਆਂ
ਸੋ ਅਖੀਰ ਵਿੱਚ ਫਿਰ ਆਪ ਸਮੁੱਚੇ ਭਾਈਚਾਰੇ ਨੂੰ ਦੋਹਾਂ ਭਾਈਚਾਰਿਆਂ ਨੂੰ ਮੇਰੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਲਾਮ ਅਲੈਕੁਮ ਇਹਦੇ ਵਿੱਚ ਹੈਗਾ 24 ਕੈਰੇਟ ਦਾ ਸੋਨੇ ਦਾ ਤਗਮਾ ਜਿਹੜਾ ਕਿ ਇਹਦੇ ਵਿੱਚ ਜੜਾਇਆ ਗਿਆ ਤਾਂ ਕਿ ਆਨਰੇਬਲ ਇਮਰਾਨ ਖਾਨ ਹੋਰੀ ਆਪਣੇ ਦਫ਼ਤਰ ਦੇ ਵਿੱਚ ਲਾ ਕੇ ਰੱਖਣ। ਥੱਲੇ ਇਹਦੇ ਲਿਖਿਆ ਦ ਸਿੱਖ ਕਮਿਊਨਿਟੀ ਆਫ ਕੈਨੇਡਾ। ਜਨਾਬ ਹਸਨਾ ਸਾਹਿਬ ਥੈਂਕ ਯੂ ਵੈਰੀ ਮੱਚ, ਬਹੁਤ ਸ਼ੁਕਰੀਆ ਸਿੱਖ ਕਮਿਊਨਿਟੀ ਕਾ, ਕੈਨੇਡਾ ਕੀ, ਉਨਕੀ ਮੁਹੱਬਤੋਂ ਕਾ, ਹਮੇ ਬੁਲਾਨੇ ਕਾ, ਆਪਣਾ ਪ੍ਰਾਈਮ ਮਿਨਿਸਟਰ ਸਾਹਿਬ ਕੋ ਔਰ ਜਨਰਲ ਕਮਰ ਬਾਜਵਾ ਸਾਹਿਬ ਕੋ ਆਨਰ ਕਰਨੇ ਕਾ। ਮੈਂ ਤਹਿ ਦਿਲ ਸੇ ਮਸ਼ਕੂਰ ਹੂੰ ਆਪਣੀ ਕਮਿਊਨਿਟੀ ਕੇ ਲੋਗੋਂ ਕੋ ਵੀ ਜੋ ਹੈਮਿਲਟਨ ਸੇ ਤਸ਼ਰੀਫ ਲਾਏ ਹੈ, ਸ਼ਬੀਰ ਚੌਧਰੀ ਸਾਹਿਬ, ਜ਼ਫਰ ਚੌਧਰੀ ਸਾਹਿਬ ਔਰ ਦੂਸਰੇ ਲੋਕ ਜੋ ਜਿਨਕੇ ਮੈਂ ਨਾਮ ਮੁਝੇ ਯਾਦ ਨਹੀਂ ਆ ਰਿਹਾ ਇਸ ਵਕਤ, ਮੈਂ ਦੇਖ ਰਹਾ ਹੂੰ ਜਾਨੀ ਪਹਿਚਾਨੀ ਸ਼ਖਸੀਅਤ ਹੈਮਿਲਟਨ ਸੇ। ਆਪ ਲੋਗੋਂ ਕਾ ਬਹੁਤ ਬਹੁਤ ਸ਼ੁਕਰੀਆ ਕਿ ਆਪ ਇੱਕ ਬ੍ਰਿਜ ਬਣੇ ਹੈ ਪਾਕਿਸਤਾਨ ਕਮਿਊਨਿਟੀ ਕੇ ਦਰਮਿਆਨ ਔਰ ਸਿੱਖ ਕਮਿਊਨਿਟੀ ਜੋ ਕੈਨੇਡਾ ਕੀ ਹੈ ਉਸਕੇ ਸਾਥ, ਔਰ ਯੇ ਮੁਹੱਬਤੋਂ ਕੇ ਰਿਸ਼ਤੇ ਜੋ ਆਪਨੇ ਸਟੈਬਲਿਸ਼ ਕੀਏ ਹੈਂ, ਮੁਝੇ ਯਕੀਨ ਹੈ ਕਿ ਆਇੰਦਾ ਸ਼ਬੀਰ ਚੌਧਰੀ ਸਾਹਿਬ, ਜ਼ਫਰ ਸਾਹਿਬ, ਜ਼ਾਹਿਦ ਭੱਟ ਸਾਹਿਬ, ਆਪ ਆਪਣੀ ਕੋਸ਼ਿਸ਼ ਜਾਰੀ ਰੱਖੇਂਗੇ ਕਿ ਇਨਕੋ ਫਰਦਰ ਸਟਰੈਂਥਨ ਕਰੇਂ ਔਰ ਇਨਕੋ ਡੀਪਨ ਕਰੇਂ ਇਨਕੇ ਰੂਪ। ਥੈਂਕ ਯੂ ਵੈਰੀ ਮੱਚ। ਹੁਣ ਅਸੀਂ ਕੌਂਸਲ ਜਨਰਲ ਆਫ ਪਾਕਿਸਤਾਨ ਉਹਨਾਂ ਨੂੰ ਰੈਕਗਨਾਈਜ਼ ਕਰਨਾ ਚਾਹੁੰਦੇ ਹਾਂ ਕਿ ਜਿੰਨੀ ਠੰਡੀ ਹਵਾ ਪਾਕਿਸਤਾਨ ਦੇ ਕੌਂਸਲ ਆਫਿਸ 'ਚੋਂ ਸਿੱਖਾਂ ਨੂੰ ਆਉਂਦੀ ਆ, ਉਨੀ ਸ਼ਾਇਦ ਕਈ ਵਾਰ ਭਾਰਤ ਦੇ ਕੌਂਸਲ ਆਫਿਸ 'ਚੋਂ ਨਹੀਂ ਆਉਂਦੀ। ਆਈ ਵਾਂਟ ਟੂ ਗੋ ਦੈਟ ਔਨ ਰੈਕਡ। ਜਦੋਂ ਉਹ ਕਹਿੰਦੇ ਆ ਨਾ ਕਿ ਹੁਣ ਲਾਂਘਾ ਅਸੀਂ ਵੀ ਖੋਲ੍ਹਤਾ, ਇਹ ਦਰਸ਼ਨ ਦਿਦਾਰੇ ਹੋ ਜਾਣਗੇ, ਮੈਂ ਆਈ ਬੈਟ ਟੂ ਡਿਫਰ, ਕਿਉਂਕਿ ਕੈਨੇਡਾ ਦੇ ਵਿੱਚ ਪਤਾ ਨਹੀਂ ਕਿੰਨੇ ਸਿੱਖ ਨੇ ਜਿਨ੍ਹਾਂ ਨੂੰ ਦਰਬਾਰ ਸਾਹਿਬ, ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਉਹਨਾਂ ਤੋਂ ਵਿਛੋੜਿਆ ਗਿਆ। ਸਾਨੂੰ ਤਾਂ ਕਿਸੇ ਲਾਂਘੇ ਦੀ ਉੱਥੇ ਲੋੜ ਨਹੀਂ ਹੋਣੀ ਚਾਹੀਦੀ ਸੀ, ਪਰ ਬਿਕਾਜ਼ ਆਫ ਦੇਅਰ ਪੋਲੀਟੀਕਲ ਵਿਲ, ਅ ਡੇਂਜਰਸ ਪੋਲੀਟੀਕਲ ਵਿਲ, ਦੇ ਹੈਵ ਡਨ ਦੈਟ। ਇਸ ਰੀਜ਼ਨ ਦੀ ਕਰਕੇ ਅਸੀਂ ਸਾਡੇ, ਵੈਸੇ ਤਾਂ ਮੇਰੀ ਉਮਰ 'ਚ ਕਾਫੀ ਛੋਟੇ ਨੇ, ਪਰ ਇਹਨਾਂ ਦੀ ਸੋਚ ਅਸੀਂ ਤਾਂ ਬੈਠ ਕੇ ਗੱਲਬਾਤ ਕੀਤੀ, ਵੈਰੀ ਪ੍ਰੋਗਰੈਸਿਵ ਥਿੰਕਿੰਗ। ਇਹਨਾਂ ਨੇ ਇੱਕ ਗੱਲ ਬੜੀ ਦਿਲਚਸਪ ਕਹੀ ਇਹਨਾਂ ਦੇ ਦਫ਼ਤਰ ਜਦੋਂ ਬੈਠੇ ਸੀ, ਕਹਿੰਦੇ ਵੀ ਡਿਸਪਾਈਟ ਧਾਰਮਿਕ ਤੌਰ 'ਤੇ ਸਿੱਖਾਂ ਦਾ ਉਸ ਧਰਤੀ ਦੇ ਨਾਲ ਰਿਸ਼ਤਾ ਹੈ, ਹੋਰ ਬਿਜ਼ਨਸ ਦਾ ਵੀ ਰਿਸ਼ਤਾ ਹੁਣ ਬਣ ਜਾਏਗਾ, ਪਰ ਇੱਕ ਰਿਸ਼ਤਾ ਇਹਨਾਂ ਦੇ ਹਿਸਾਬ ਦੇ ਨਾਲ ਸਾਡੇ ਕਲਚਰ ਦਾ, ਕਿਉਂਕਿ ਸਾਡੇ ਚੁੱਲ੍ਹੇ, ਸਾਡੀਆਂ ਤਵੀਆਂ, ਸਾਡਾ ਰੋਣ ਦਾ ਢੰਗ, ਸਾਡਾ ਹੱਸਣ ਦਾ ਢੰਗ, ਸਾਡਾ ਭੰਗੜਾ ਪਾਉਣ ਦਾ ਢੰਗ, ਸਾਡੇ ਮਿਊਜ਼ਿਕ ਦਾ ਢੰਗ, ਉਹਦੇ ਵਿੱਚ ਕੋਈ ਚੀਜ਼ ਵੱਖਰੀ ਨਹੀਂ ਹੈ ਜਿੱਥੋਂ ਸਾਨੂੰ ਵਿਛੋੜਿਆ ਗਿਆ ਹੈ। ਸਾਡੀਆਂ ਬਿਮਾਰੀਆਂ ਵੀ ਇੱਕ ਆ, ਜੇ ਹਾਰਟ ਅਟੈਕ ਸਾਡੇ 'ਚ ਵਾਧਾ ਤਾਂ ਉੱਥੇ ਵੀ ਵਾਧਾ। ਇਸ ਇਹ ਮਜ਼ਾਕ ਨਹੀਂ ਹੈ, ਇਹ ਸਹੀ ਗੱਲ ਹੈ ਕਿ ਇੱਕ ਸਰੀਰ ਦੇ ਵਿੱਚੋਂ ਤੁਸੀਂ ਲਕੀਰ ਖਿੱਚ ਕੇ ਉਹਦੇ ਦੋ ਹਿੱਸੇ ਕਰਦੇ ਹੋ ਅਤੇ ਫਿਰ ਕਹੋ ਵੀ ਇੱਥੇ ਸ਼ਾਂਤੀ ਰਹਿ ਸਕਦੀ ਆ, ਇਟ ਇਜ਼ ਨਾਟ ਪੋਸੀਬਲ। ਸ਼ਾਂਤੀ ਉਦੋਂ ਹੋਏਗੀ ਜਦੋਂ ਇਹ ਭਰਾ ਇਕੱਠੇ ਹੋ ਕੇ ਫਿਰ ਉਸੇ ਤਰ੍ਹਾਂ ਹੀ ਦਾਣੇ ਭੁੰਨ ਭੁੰਨ ਕੇ ਖਾਇਆ ਕਰਨਗੇ, ਉਸੇ ਤਰ੍ਹਾਂ ਹੀ ਜਲੇਬੀਆਂ ਦੀਆਂ ਦੁਕਾਨਾਂ ਉੱਤੇ ਜਾ ਕੇ ਉਹੋ ਜਿਹੀ ਜਲੇਬੀ ਖਾਇਆ ਕਰਨਗੇ ਇਕੱਠੇ ਹੋ ਕੇ। ਜਦ ਤੱਕ ਇਹ ਇਜਾਜ਼ਤ ਨਹੀਂ ਮਿਲਦੀ ਉਦੋਂ ਤੱਕ ਇਹੋ ਜਿਹੇ ਨੌਜਵਾਨ ਸਾਡੇ ਸਦੀਕੀ ਸਾਹਿਬ ਵਰਗੇ ਉਹਨਾਂ ਦੇ ਬਿਊਰੋਕਰੈਟਸ ਦੇ ਵਿੱਚ ਆਉਣਗੇ ਤਾਂ ਇਹ ਦਿਨ ਦੂਰ ਨਹੀਂ ਕਿ ਐਸਾ ਕੰਮ ਹੋ ਹੀ ਸਕੇਗਾ। ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਚਾਹੁੰਦੇ ਹਾਂ ਅਸੀਂ ਇਹਨਾਂ ਨੂੰ ਸਨਮਾਨਿਤ ਕਰੀਏ, ਪੂਨੀਆ ਸਾਹਿਬ, ਸੁਖਦੇਵ ਸਿੰਘ ਜੀ ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ।
करतारपुर कॉरीडोर के हवाले से ये आज का प्रोग्राम के लिए सिख कम्युनिटी के हम बड़े शुक्रगुजार हैं कि उन्होंने ये मौका दिया कि हम इसकी कवरेज आप तक पहुंचाएं। हम उम्मीद करते हैं कि आपने यकीनन आज की कवरेज को पसंद भी किया होगा। कनाडा इज़ अ ब्यूटीफुल कंट्री, ब्यूटीफुल कंट्री। डाइवर्सिटी यहाँ की सबसे अहम चीज़ है। मुख्तलिफ कम्युनिटी के लोग प्यार मोहब्बत के साथ रहते हैं। काश ये प्यार और मोहब्बत पूरी दुनिया में इसी तरह आम हो जाए तो शायद ज़िंदगी बहुत आसान हो जाएगी। हम दुआगो हैं आपके लिए बेहतरीन टाइम के लिए। वी आर लुकिंग फॉरवर्ड टू फॉर योर फीडबैक। और मैं सिर्फ इतना कहूँगी, कैनेडा जिंदाबाद एंड पाकिस्तान पाइंदाबाद।